जस टीवी देख रहे तुसी, मैं केपी सिंह तुहाडा स्वागत करता। नागरिकता सोध कानून, नागरिकता सोध कानून ते पंजाब पहलां तो ही विरोध विच खड़ा, पर यह फैसला होना सीगा पंजाब विधानसभा विच जिथे मता पाया गया। उस मते दे विच कांग्रेस ने, आम आदमी पार्टी ने, अकाली भाजपा गठजोड़ ने अपनी स्थिति साफ कर दिती है। उस स्थिति साफ हुई है, उस स्थिति मोदी सरकार लई जां केंद्र सरकार लई स्थिति साफ हुई है, जां पंजाब लई ये 2022 दा प्लान है CAA जरिए निकलेगा। सवाल इस करके असीं पुछ रहे हैं, CAA दा मतलब है सिटीजनशिप अमेंडमेंट एक्ट, पर इत्थे पंजाब दे विच कहानी ये बनी पी है, सी मतलब कांग्रेस, ए मतलब आप, ते ए मतलब अकाली, कांग्रेस आप अकाली, कौन किस नाल ते किन्ने सवाल। CAA विरुद्ध पंजाब सरकार अज बहस क्यों कर रहे, टू द पॉइंट, पॉइंट टू पॉइंट दस दिए फटाफट। CAA ते पंजाब विधानसभा का स्पष्ट स्टैंड है, विरोध में मता पास किया, मुख्य विरोधी धिर आम आदमी पार्टी ने हमायत की, अकाली भाजपा ने विरोध किया, सरकारी मते विरोध करते अकाली दल ने कहा इस नाल स्थिति होर उलझेगी। पंजाब सरकार ने CAA खिलाफ केरल नाल सुप्रीम कोर्ट में जाने का भी ऐलान कर दिता। पंजाब विधानसभा में NRC ते NPR का विरोध होया, श्रोमणी अकाली दल ने भी कहा असी NRC की मुखालफत करांगे। सियासत कहिंदी की पहला सुन लीए। मैं तो चश्मदीद गवाह हूं, अकाली दल ने दोनों वोट, दो ही हैं पति पत्नी, दोनों वोट जो हैं पक्ष में दिए CAA के, क्योंकि हरसिमरत कौर की कुर्सी बचानी है। हरसिमरत कौर की कुर्सी बचाने के लिए बादल परिवार चाहे भूटान से, बांग्लादेश से समझौता करना पड़े कर लेंगे, सिर्फ कुर्सी की बात है। यहाँ आके आप बोल रहे हैं, अब इनका इनका जो चेहरा है वो नंगा हो गया। जेड़ा कांग्रेस ने मता पास किया ये देश की अखंडता लिए किया, ਤਾਂ ਕਿ ਕੋਈ ਇਹੋ ਜਿਹੀ ਗੱਲ ਨਾ ਹੋਵੇ ਕਿ ਜੋ ਅਸੀਂ ਪਹਿਲਾਂ ਸੰਤਾਪ ਪੰਜਾਬ ਵਾਲਿਆਂ ਨੇ ਖਾਸ ਕਰਕੇ ਭੋਗਿਆ ਔਰ ਪੂਰੇ ਹਿੰਦੁਸਤਾਨ ਨੇ ਉਹ ਸੰਤਾਪ ਦੇ ਵਿੱਚੋਂ ਨਿਕਲੇ, ਦੁਬਾਰਾ ਉਹ ਚੀਜ਼ ਨਹੀਂ ਆਉਣੀ ਚਾਹੀਦੀ। ਵੰਡ ਜਦੋਂ ਹੋਈ ਜਾਂ ਕੋਈ ਚੀਜ਼ਾਂ, ਜਿਹੜੇ CM ਸਾਹਿਬ ਨੇ ਕਿਹਾ ਕਿ ਇਕੱਲੀ ਇਹ ਦੋ ਤਿੰਨ ਸਟੇਟਾਂ ਦੀ ਕਿਉਂ ਗੱਲ ਕਰਦੇ ਹੋ, ਕੰਟਰੀਜ਼ ਦੀ ਕਿਉਂ ਕਰਦੇ, ਪੂਰੇ ਵਰਲਡ ਦੀ ਗੱਲ ਕਰੋ ਕਿ ਜਿੱਥੇ ਵੀ ਕੋਈ ਆਣ ਕੇ ਇੰਡੀਆ ਦੇ ਵਿੱਚ ਰਹਿਣਾ ਚਾਹੁੰਦਾ ਉਹ ਇੱਥੇ ਆ ਕੇ ਰਹੇ। ਸਾਰੇ ਨੇ ਅਕਾਲੀ ਦਲ ਨੇ ਬਿਲਕੁਲ ਸਹਿਮਤੀ ਨਹੀਂ ਦਿੱਤੀ, ਕਿਉਂਕਿ ਉਹਨਾਂ ਨੂੰ ਇਹ ਆਪਣੀ ਮਨਿਸਟਰੀ ਚਾਹੀਦੀ ਆ और उन्होंने अलायंस चाहिए, इस करके उन्होंने ये अगेंस्ट हो। सबसे बड़ी मार इन्होंने आज विरोध करा है, तो मैं समझता हूँ कि हिंदू भाईचारे का, सिख भाईचारे का, मुस्लिम अपना क्रिश्चियन भाईचारे का, जिन्होंने बोधी का, जैनी का, पारसी का, जिन्होंने धक्का हो रहा है उन्होंने अज हक मारिया। और अफसोस की गल है कि पॉजिटिवली अमेंडमेंट लिया, पॉजिटिव अमेंडमेंट लिया कि इन सब का भला होता है, होने दो, साथ में मुसलमान भाईचारे को भी इंक्लूड करे, तो मैं समझता ये पॉजिटिव कंट्रीब्यूशन पंजाब की होनी थी। ये गुरबाणी दे अंदर ये स्पष्ट तौर दे उपर सानू सांझी वार्ता दी गल सिखाई गई है, लेकिन ये भाई गुरबाणी दे अंदर है कि सबना जिया दा एक दाता, जे सबना जिया दा है सांझी वार्ता दी गल आ, ते अज ये अकाली दल वालियां दे ढिड च मरोड़ क्यों पैदा हो रहे आ। ये हरसिमरन कौर बादल की कुर्सी नूं बचाने की खातर कि पंजाब के हितों का घाण करनगे। वी हैव सेंट इट बैक टू आस्क फॉर एन अमेंडमेंट दैट ऑन द लाइन, एंड मैं एक गल ये भी दस देना थोनों कि केरला दे हुण सुप्रीम कोर्ट दे विच है, असी केरला, असी सुप्रीम कोर्ट दे विच केरला नूं जॉइन करांगे ऑन दिस इशू। सेंसस इज बीइंग डन नाउ, इट विल बी डन ऑन द ओल्ड लेवल, नॉट ऑन द न्यू लेवल। Every citizen of Punjab will be counted, whether he is a Muslim, a Hindu, Sikh or a Christian or anybody. ਬੜਾ ਸਵਾਲ ਇਸ ਡਿਬੇਟ ਦੇ ਵਿੱਚ ਇਹ ਪੁੱਛਿਆ ਜਾਵੇਗਾ CAA ਅਤੇ ਪੰਜਾਬ ਵਿਧਾਨ ਸਭਾ ਦੇ ਵਿਰੋਧੀ ਮਤੇ ਦਾ ਹਾਸਲ ਕੀ। ਇਸ ਸਵਾਲ 'ਤੇ ਬਹਿਸ ਕਰਾਂਗੇ, ਪੈਨਲ ਸਾਡਾ ਮੌਜੂਦ ਹੈਗਾ, ਉਹਨਾਂ ਤੁਹਾਡਾ ਤਾਰਫ ਕਰਾ ਰਹੇ ਹਾਂ। ਡਾਕਟਰ ਪਹਿਲਾਕਰ ਐਕਟੀਵਿਸਟ ਨੇ, ਇਹ ਸ਼ੁਰੂ ਤੋਂ ਵਿਰੋਧ ਕਰਦੇ ਆ ਰਹੇ ਨੇ ਇਸ ਦਾ, ਅਤੇ ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਵਿਰੋਧ ਕਿਉਂ ਕਰਦੇ ਪਏ ਹੈਗੇ ਅਤੇ ਪੰਜਾਬ ਇਸ ਬਾਰੇ ਇਹਨਾਂ ਵਾਂਗੂ ਹੀ ਕਿਉਂ ਸੋਚਦਾ ਪਿਆ ਹੈਗਾ। ਡਾਕਟਰ ਗਰਗ ਤੁਹਾਡਾ ਬਹੁਤ ਸਵਾਗਤ ਹੈ। ਗੁਰਮਨੀਤ ਸਿੰਘ ਮਾਂਗੜ ਕਾਂਗਰਸ ਦੇ ਬੁਲਾ ਰਹੇ ਹਾਂ, ਤੁਹਾਡਾ ਬਹੁਤ ਸਵਾਗਤ ਹੈ। ਅਮਰਦੀਪ ਸਿੰਘ ਤਾਰਨੀ ਸ਼੍ਰੋਮਣੀ ਅਕਾਲੀ ਦਲ ਬੁਲਾ ਰਹੇ ਆ, ਤਾਨੀ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਨਾਲ ਭਾਜਪਾ ਜਨਤਾ ਪਾਰਟੀ ਦਾ ਵੀ ਪੱਖ ਰੱਖੇਗਾ, ਕਿਉਂਕਿ ਇਹ ਸਹਿਯੋਗੀ ਆਪਸ ਵਿੱਚ। ਸਤਵੀਰ ਸਿੰਘ ਵਾਲੀਆ ਆਮ ਆਦਮੀ ਪਾਰਟੀ ਬੁਲਾ ਰਹੇ ਆ, ਵਾਲੀਆ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਸਵਾਲ ਤਾਰਨੀ ਸਾਹਿਬ ਤੁਹਾਡੇ ਤੋਂ ਸ਼ੁਰੂ ਕਰਨਾ ਚਾਹੂੰਗਾ। ਤਾਰਨੀ ਸਾਹਿਬ ਤੁਸੀਂ ਵਿਰੋਧ ਵਿੱਚ ਖੜੇ ਹੋ, ਸਵਾਲ ਇਹ ਹੈਗਾ ਤਾਰਨੀ ਸਾਹਿਬ ਤੁਹਾਡਾ ਤਰਕ ਹੈ ਜਿਹੜਾ, ਉਹ ਤਰਕ ਸਿਰਫ ਇਸ ਕਰਕੇ ਕਿ ਤੁਸੀਂ ਭਾਜਪਾ ਦੇ ਸਹਿਯੋਗੀ ਹੋ, ਜਾਂ ਅਕਾਲੀ ਦਲ ਦਾ ਜੋ ਸਟੈਂਡ ਸੀਗਾ ਉਸ ਸਟੈਂਡ ਤੋਂ ਤੁਸੀਂ ਪਾਸੇ ਹਟ ਗਏ? ਅਕਾਲੀ ਦਲ ਦਾ ਸਟੈਂਡ ਸੀਗਾ ਸਰਬੱਤ ਦਾ ਭਲਾ। ਮੈਂ ਦੇਖੋ, ਇੱਕ ਗੱਲ ਇਹ ਹੈਗੀ ਆ ਕਿ ਅਸੀਂ ਬਿਲਕੁਲ ਆਪਣੇ ਸਟੈਂਡ ਤੋਂ ਪਰੇ ਨਹੀਂ ਹਟੇ, ਅਸੀਂ ਆਪਣੇ ਸਟੈਂਡ 'ਤੇ ਕਾਇਮ ਹੈਗੇ ਹਾਂ।
ਜਿਵੇਂ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਆਪਣੇ ਬਿਆਨ ਦੌਰਾਨ ਇਹ ਗੱਲ ਕਹੀ ਹੈਗੀ ਹੈ ਕਿ CAA ਪਾਸ ਜ਼ਰੂਰ ਹੋਣਾ ਚਾਹੀਦਾ, ਬਟ ਇਸ ਦੇ ਵਿੱਚ ਜਿਹੜਾ ਹੈਗਾ ਮੁਸਲਮਾਨਾਂ ਦਾ ਜਿਹੜਾ ਹੱਕ ਵਾਂਝਾ ਰੱਖਿਆ ਗਿਆ ਇਸ ਨੂੰ ਵੀ ਵਿੱਚ ਪਾ ਲੈਣਾ ਚਾਹੀਦਾ। ਇਸ ਦੇ ਪਿੱਛੇ ਇਹਨੂੰ ਪਾਸ ਹੋਣ ਪਿੱਛੇ ਤਰਕ ਇਹ ਸੀ ਕਿ ਦਿੱਲੀ ਦੇ ਵਿੱਚ ਬੈਠੇ ਜਿਹੜੇ ਅਫਗਾਨੀ ਸਿੱਖ ਹੈਗੇ ਆ ਜਾਂ ਪਾਰਸੀ ਹੈਗੇ ਆ ਜਾਂ ਈਸਾਈ ਹੈਗੇ ਆ ਜਾਂ ਬੋਧੀ ਹੈਗੇ ਆ ਜਾਂ ਜੈਨੀ ਹੈਗੇ ਆ ਜਿਹੜੇ ਦੂਸਰੇ ਦੇਸ਼ਾਂ ਦੇ ਵਿੱਚ ਜਿਹਦੀਆਂ ਕਿ ਅਸੀਂ ਕਿੰਨੀਆਂ ਡਿਬੇਟਾਂ ਕਰਦੇ ਰਹਿੰਦੇ ਹਾਂ। ਧਾਰਨੀ ਸਾਹਿਬ ਆਪਾਂ ਲੈਕਚਰ ਦੇਣਾ ਥੋੜ੍ਹੀ ਹੈਗਾ, ਆਪਾਂ ਤਾਂ ਦਰਸ਼ਕਾਂ ਨੂੰ ਸਮਝਾਉਣਾ। ਸਵਾਲ ਇਹ ਹੈਗਾ ਧਾਰਨੀ ਸਾਹਿਬ, ਤੁਸੀਂ ਜਿਹੜਾ ਸਟੈਂਡ ਆਪਦਾ ਸਪਸ਼ਟ ਕਰਦੇ ਪਏ ਹੋ, ਸਵਾਲ ਇਹ ਹੈਗਾ ਮਤਲਬ ਘੱਟ ਗਿਣਤੀ ਮੁਸਲਮਾਨ ਭਾਈਚਾਰੇ ਤੁਸੀਂ ਖਿਲਾਫ਼ ਖੜੇ ਹੋ? ਨਹੀਂ, ਬਿਲਕੁਲ ਨਹੀਂ। ਅਗਲਾ ਸਵਾਲ ਵੀ ਸੁਣ ਲਓ। ਤੁਸੀਂ ਕਹਿੰਦੇ ਪਾਰਲੀਮੈਂਟ ਵਿੱਚ ਸੁਖਬੀਰ ਸਿੰਘ ਬਾਦਲ ਨੇ ਉੱਥੇ ਵਿਰੋਧ ਜਿਤਾਇਆ, ਹਰਸ਼ ਸਿੰਘ ਕੋਲ ਬਾਅਦ ਵਿਰੋਧ ਜਿਤਾ ਨਹੀਂ ਸਕਦੇ, ਉਹ ਕੈਬਨਿਟ ਦੇ ਵਿੱਚ ਉੱਥੇ ਮੰਤਰੀ ਨੇ। ਸਵਾਲ ਇਹ ਹੈਗਾ ਧਾਰਨੀ ਸਾਹਿਬ, ਤੁਸੀਂ ਫਿਰ ਇਹ ਤਰਕ ਦਿਓਗੇ ਕਿ ਸਾਡੀਆਂ ਦੋ ਹੀ ਵੋਟਾਂ ਦਾ ਕੀ ਫਰਕ ਪੈਣਾ ਸੀਗਾ, ਕੇਰਲਾ ਅਤੇ ਪੰਜਾਬ ਵੀ ਦੋ ਹੀ ਸੂਬੇ, ਇਹਨਾਂ ਨਾਲ ਕੀ ਫਰਕ ਪੈਣਾ? ਪਰ ਸਵਾਲ ਹੈ, ਤੁਸੀਂ ਵਿਰੋਧ ਵਿੱਚ ਕੜੇ ਕਿਉਂ ਨਹੀਂ ਹੋਏ? ਤੁਹਾਡੀ ਮਜਬੂਰੀ ਕੀ ਹੈਗੀ ਹੈ? ਮਜਬੂਰੀ ਮੈਂ ਤੁਹਾਨੂੰ ਦੱਸਦਾ ਜੀ, ਮਜਬੂਰੀ ਤੁਹਾਨੂੰ ਬਿਲਕੁਲ ਕਲੀਅਰ ਹੈਗੀ ਹੈ। ਤੁਸੀਂ ਜਾ ਕੇ ਦਿੱਲੀ ਦੇ ਵਿੱਚ ਅਫਗਾਨੀ ਸਿੱਖਾਂ ਦਾ ਹਾਲ ਦੇਖੋ, ਜਿਹਨਾਂ ਕੋਲ ਨਾ ਕੋਈ ਆਧਾਰ ਕਾਰਡ ਹੈ, ਨਾ ਵੋਟਰ ਕਾਰਡ ਹੈ, ਨਾ ਡਰਾਈਵਿੰਗ ਲਾਇਸੈਂਸ ਹੈਗਾ, ਨਾ ਕੋਈ ਘਰ ਹੈਗਾ, ਨਾ ਕੋਈ ਵਾਰ ਹੈਗਾ। ਜਿਹੜੇ ਲੋਕ ਘੱਟ ਗਿਣਤੀ, ਜਿਹਨਾਂ ਦੀਆਂ ਆਪਾਂ ਇੰਨੀਆਂ ਡਿਬੇਟਾਂ ਇੱਥੇ ਕਰਦੇ ਹਾਂ ਕਿ ਪਾਕਿਸਤਾਨ ਦੇ ਵਿੱਚ ਘੱਟ ਗਿਣਤੀਆਂ ਦੇ ਉੱਤੇ ਹਮਲੇ ਹੋ ਰਹੇ ਆ, ਅਫਗਾਨਿਸਤਾਨ ਦੇ ਵਿੱਚ ਘੱਟ ਗਿਣਤੀਆਂ ਦੇ ਹਮਲੇ ਹੋ ਰਹੇ ਆ, ਸਿੱਖਾਂ ਨੂੰ ਜਾ ਕੇ ਕਦੇ ਇਹ ਵੀ ਪੁੱਛ ਲਿਓ ਕਿ ਉਹ ਮੁਸਲਮਾਨਾਂ ਦੇ ਖਿਲਾਫ ਹੈ? ਇਹ ਵੀ ਪੁੱਛ ਲਿਓ ਜਾ ਕੇ ਉਹਨਾਂ ਨੂੰ, ਕਿਹਦੀ ਗੱਲ ਕਰਦੇ? ਇਹ ਵੀ ਪੁੱਛ ਲਿਓ ਅਫਗਾਨੀ ਸਿੱਖਾਂ ਨੂੰ, ਇਹ ਵੀ ਜਾ ਕੇ ਪੁੱਛ ਲਿਓ ਮੁਸਲਮਾਨ ਭਾਈਚਾਰੇ ਦੇ ਵਿੱਚ ਆਉਣ ਦੇ ਖਿਲਾਫ ਹੈ? ਅਸੀਂ ਵੀ ਨਹੀਂ ਕਦੇ ਮੁਸਲਮਾਨਾਂ ਦੇ ਖਿਲਾਫ ਹੈਗੇ, ਅਸੀਂ ਵੀ ਕਹਿੰਦੇ ਹਾਂ ਕਿ ਮੁਸਲਮਾਨਾਂ ਨੂੰ ਵੀ ਹੱਕ ਦੇਣਾ ਚਾਹੀਦਾ। ਅਸੀਂ ਕਦੋਂ ਕਹਿੰਦੇ ਹਾਂ? ਨਹੀਂ, ਤੁਸੀਂ ਵੋਟ ਪਾ ਕੇ ਉਦੋਂ ਬਾਅਦ ਕਿਹਨੇ ਹੱਕ ਦੇਣਾ? ਨਹੀਂ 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 ਨਹੀਂ, ਵੋਟ ਪਾ ਕੇ ਨਹੀਂ। ਦੇਖੋ, ਗੱਲ ਇਹ ਹੈਗਾ ਕਿ ਜਿਹੜੀ ਅਮੈਂਡਮੈਂਟ ਜਿਹੜੀ ਹੋਈ ਹੈਗੀ ਆ, ਇਹਦੇ ਵਿੱਚ ਸਾਡਾ ਮੇਨ ਨਿਸ਼ਾਨਾ ਇਹ ਸੀ ਕਿ ਜਿਹੜੇ ਲੋਕ ਤੁਹਾਡੀ ਡਿਮਾਂਡ ਤੇ ਹੋਈ ਆ, ਨਹੀਂ ਸਾਡੀ ਡਿਮਾਂਡ ਥੋੜੋ ਹੈ ਜੀ, ਇਹ ਤਾਂ ਅਸੀਂ ਉਹਦੇ ਵਿੱਚ ਕਿਉਂਕਿ ਭਾਈਵਾਲ ਹੈਗੇ ਆ, ਔਰ ਸਾਡੀ ਡਿਮਾਂਡ ਇਹ ਹੈਗੀ ਹੈ ਕਿ ਜੇ ਅਸੀਂ ਸਾਡੀ ਸ਼ੁਰੂ ਤੋਂ ਰਹੀ ਹੈ ਡਿਮਾਂਡ ਇਹ ਕਿ ਜਿਹੜੇ ਅਫਗਾਨੀ ਸਿੱਖ ਹੈਗੇ ਆ ਉਹਨਾਂ ਨੂੰ ਸਿਟੀਜ਼ਨਸ਼ਿਪ ਮਿਲਣੀ ਚਾਹੀਦੀ ਆ, ਉਹਨਾਂ ਨੂੰ ਦੇਸ਼ ਦਾ ਹਿੱਸਾ ਮੰਨਣਾ ਚਾਹੀਦਾ। ਮੰਗੜ ਸਾਹਿਬ, ਮੰਗੜ ਸਾਹਿਬ, ਕਾਂਗਰਸ ਨੇ ਇਸ ਦਾ ਵਿਰੋਧ ਕਰਕੇ ਮਤਾ ਪਾ ਦਿੱਤਾ ਹੈਗਾ, ਉਹਦਾ ਹਾਸਲ ਕੀ ਹੈਗਾ? ਦੇਖੋ, ਸਾਡੀ ਪਾਰਟੀ, ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਵੀ ਪਾਰਟੀ ਦਾ ਸਟੈਂਡ ਕਲੀਅਰ ਕਰਤਾ ਸੀਗਾ, ਅਤੇ ਅੱਜ ਕੈਪਟਨ ਸਾਹਿਬ ਨੇ ਜਿਹੜਾ ਰੈਜ਼ੋਲਿਊਸ਼ਨ ਪਾਇਆ ਹੈ, ਅਤੇ ਗੁਰੂ ਨਾਨਕ ਜੀ ਬਾਬਾ ਜੀ ਦੀ ਇੱਕ ਲਾਈਨ 'ਤੇ ਉਹਨਾਂ ਨੇ ਸਾਰਾ ਤਰਕ ਰੱਖਿਆ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਸਾਡੀ ਬਿਲੀਫ ਇਹ ਹੈ ਕਿ ਇਹ ਸਾਡੇ ਲਈ ਸਾਰੇ ਬਰਾਬਰ ਨੇ, ਅਸੀਂ ਕਿਸੇ ਨਾਲ ਮਤਭੇਦ ਰੱਖਦੇ ਨਹੀਂ ਹੈਗੇ, ਅਨਲਾਈਕ ਅਕਾਲੀ ਦਲ ਜਿਨ੍ਹਾਂ ਨੇ ਇਹ ਅਫਗਾਨੀ ਸਿੱਖਾਂ ਦਾ ਤਾਂ ਮੁੱਦਾ ਉਠਾ ਤਾ, ਅਤੇ ਕੀ ਜੇ ਸਪੋਜ਼ਿੰਗਲੀ ਈਰਾਨ ਦੇ ਵਿੱਚ ਕੋਈ ਆਪਣਾ ਸਿੱਖ ਭਾਈਚਾਰਾ ਹੈਗਾ ਹੈ ਕਿ ਉਹ ਇਸ ਬਿੱਲ ਦੇ ਵਿੱਚ ਇੰਕਲੂਡਿਡ ਹੈ? ਮੇਰੇ ਸਵਾਲ ਦਾ ਜਵਾਬ ਨਹੀਂ ਦੇ ਰਹੇ ਤੁਸੀਂ। ਤੁਸੀਂ ਅਕਾਲੀ ਦਲ 'ਤੇ ਆਏ ਨਹੀਂ ਸਿੱਧਾ, ਅਕਾਲੀ ਦਲ ਨੂੰ ਮੈਂ ਸਵਾਲ ਕਰ ਲੂੰਗਾ, ਮੈਂ ਬੈਠਾ। ਇਸ ਮਤੇ ਦਾ ਹਾਸਲ ਕੀ ਹੈ? ਹਾਸਲ ਕੀ ਹੈ ਜੀ, ਅਸੀਂ ਆਪਣੀ ਪ੍ਰੋਟੈਸਟ ਦੱਸੀ ਹੈ ਵੀ ਅਸੀਂ ਦੇਸ਼ ਨੂੰ ਧਰਮ ਦੇ ਨਾਂ 'ਤੇ ਵੰਡਣ ਦੇ ਫੇਵਰ ਦੇ ਵਿੱਚ ਨਹੀਂ ਹੈਗੇ, ਅਸੀਂ ਸਾਰਿਆਂ, ਅਸੀਂ ਚਾਹੁੰਦੇ ਹਾਂ ਇਹਦੇ ਵਿੱਚ ਸਾਰਿਆਂ ਨੂੰ ਇੰਕਲੂਡ ਕੀਤਾ ਜਾਵੇ, ਕਿਸੇ ਦੀ ਹਿਊਮਨ ਰਾਈਟ ਵਾਇਲੇਸ਼ਨ ਇਹ ਨਹੀਂ ਹੁੰਦੀ ਵੀ ਇੱਕ ਪਰਟੀਕੁਲਰ ਕਮਿਊਨਿਟੀ ਦੀ ਜੇ ਮੈਜੋਰਿਟੀ ਵੀ ਹੋਵੇ ਉਹਦੀ ਹਿਊਮਨ ਰਾਈਟ ਵਾਇਲੇਸ਼ਨ ਹੋ ਸਕਦਾ ਉੱਥੇ ਕੋਈ ਐਕਟਿਵਿਸਟ ਹੋਵੇ ਉਹਦੀ ਹਿਊਮਨ ਰਾਈਟ ਵਾਇਲੇਸ਼ਨ ਵੀ ਹੋ ਸਕਦੀ, ਜਸਟ ਬਿਕੋਜ਼ ਉਹ ਮੁਸਲਮਾਨ ਹੈ ਜਾਂ ਇੱਕ ਪਰਟੀਕੁਲਰ ਕਮਿਊਨਿਟੀ ਦਾ ਆ, ਅਤੇ ਇਹਦਾ ਮਤਲਬ ਉਹ ਸਾਡੇ ਦੇਸ਼ ਦੇ ਵਿੱਚ ਆ ਨਹੀਂ ਸਕਦੇ। ਸਤਵੀਰ ਵਾਲੀਆ, ਤੁਸੀਂ ਆਮ ਆਦਮੀ ਪਾਰਟੀ ਦਾ ਪੱਖ ਵੀ ਰੱਖਦੇ ਹੋ, ਸਵਾਲ ਇਹ ਵੀ ਹੈਗਾ ਨਾਲ ਕਿ ਧਾਰਾ 370 'ਤੇ ਤੁਸੀਂ ਹਮਾਇਤ ਕਰਦੇ ਹੋ, ਇਸ ਮਾਮਲੇ 'ਤੇ ਤੁਸੀਂ ਵਿਰੋਧ ਕਰਦੇ ਹੋ, ਤੁਹਾਨੂੰ ਸਮਝ ਨਹੀਂ ਆ ਰਿਹਾ ਜਾਣਾ ਕਿੱਧਰ ਹੈ ਜਾਂ ਤੁਹਾਡੇ ਅੱਗੇ ਦਿੱਲੀ ਦਾ ਇਲੈਕਸ਼ਨ ਪਿਆ ਹੋਇਆ? ਵੀ ਦੇਖੋ, ਇਸ 'ਚ ਮੇਰੇ ਹਿਸਾਬ ਨਾਲ ਅਤੇ ਮੇਰੀ ਪਾਰਟੀ ਦੇ ਹਿਸਾਬ ਨਾਲ ਸਮਾਜ ਸਭ ਤੋਂ ਵੱਡਾ ਹੁੰਦਾ, ਪੋਲੀਟੀਕਲ ਪਾਰਟੀਆਂ ਨੰਬਰ 2 'ਤੇ ਹੁੰਦੀਆਂ। ਹੁਣ ਜੇ ਤੁਸੀਂ ਗੱਲ ਕਰੋ ਅਤੇ ਉਹਨੇ JNK ਨੂੰ UT ਬਣਾਉਣ 'ਤੇ ਵੀ ਆਮ ਆਦਮੀ ਪਾਰਟੀ ਨੇ ਵਿਰੋਧ ਕੀਤਾ ਜੀ, 370 ਦਾ ਸਮਰਥਨ ਕੀਤਾ। ਤਾਂ ਹੁਣ ਦੂਜੀ ਗੱਲ ਆਪਾਂ ਇਹ CA ਦੀ ਗੱਲ ਕਰੀਏ, ਅਤੇ CA 'ਤੇ ਦੇਖੋ ਨਹੀਂ, ਤੁਸੀਂ ਉੱਥੇ ਨਾਲ ਖੜੇ ਸੀ, ਮੈਂ ਤਾਂ ਪੁੱਛ ਰਿਹਾ। ਨਹੀਂ, ਮੈਂ ਉਹੀ ਗੱਲ ਕਹਿ ਰਿਹਾ ਨਾ, ਜਿਹੜੀ ਧਾਰਾ 370 ਹੈਗੀ ਹੈ, ਧਾਰਾ 370 ਦਾ ਸਮਰਥਨ ਇਸ ਕਰਕੇ ਕੀਤਾ ਕਿਉਂਕਿ ਸਾਡੇ ਦੇਸ਼ ਨਾਲ ਕਸ਼ਮੀਰ JNK ਨੂੰ ਜੋੜਦੇ ਹਾਂ, ਪਰ JNK ਨੂੰ UT ਬਣਾਉਣ ਦਾ ਵਿਰੋਧ ਕੀਤਾ।
क्यों क्योंकि वह सेंटर गवर्नमेंट उत्थे कब्जा करना चाहती है जे एंड के एक फुल स्टेट ने यूडी क्यों बनाते हैं इस करके उसका विरोध भी किया दोनों डिफरेंट है ना दोनों चीजा डिफरेंट है 370 और यूटी अलग चीज है तुम क्लब ना करो 370 धारा हटना और यूटी बनाना अलग चीजा ने स्टेट रह के भी 370 हट सकती थी जरूरी नहीं 370 हटने के बाद यूटी बनाया जाए 370 हटाई है वह चंगा काम किया हाँ चंगा काम दूजी गल मैं थोड़ा गल दसदा हूँ सीए की गल करदा अकाली दल का पहला साढ़े स्टैंड की गल करदा देखो साढ़े संविधान च बाबा साहब भीमराव अंबेडकर जी ने जो कॉन्स्टिट्यूशन बनाया उस सैकुलर वर्ड यूज किया सैकुलर वर्ड का हमेशा बीजेपी विरोधी रही है वह सैकुलर वर्ड न मुस्लिम वर्ड हटा के सीए च वह सैकुलर वर्ड न खत्म इस संविधान की उस चो किया संविधान का दूजी गल जिमें धारनी साहब ने कहा मैं इन्होंने गल का जवाब दे दाँ कि इन्होंने कहा लोग सभा च सरदार सुखबीर सिंह बादल ने कहा इस मुस्लिम भाईचारे को आना चाहिए मेरा इन्होंने सवाल है कि जदों इन्होंने राज्यसभा के मैंबर जो राज्यसभा रखा गया 250 के करीब ऑब्जैक्शन फाइल करी गई बिल दे अगेंस्ट 5 ऑब्जैक्शन आम आदमी पार्टी ने भी संजय सिंह जी ने फाइल कीतियां उत्थे क्यों नहीं बोले उत्थे एक ऑब्जैक्शन ला देंगे घट तो घट यही कह दें भी इनू भाई ड्राफ्ट कमेटी रख दो इन्होंने उस ऑब्जैक्शन के फेवर से भी वोट नहीं की बिल दे फेवर वोट तो की ऑब्जैक्शन से भी ऑब्जैक्शन भी फेवर वोट नहीं की ऑब्जैक्शन भी अगेंस्ट वोट की तो हम कि मूँह न कह रहे हैं कि असी जिहड़े हैगे आ मुस्लिम भाईचारे अंदर लियाना चाहते हैं सिर्फ मगरमाछी आंसू है मुड़ के फिर लोगों को बेवकूफ बनाने की कोशिश कर रहे हैं उत्थे सपोर्ट करिया है ते एथे हुण असर होगा जो अज सदन च होया देखो पंजाब की मैं फिर ही कहना पोलीटल पार्टी ये चीज़ में लेके बहुत मैं कहूंगा पोलीटल पार्टी के अन्ने मायने नहीं है जिन्ना देश मायने रखता है नहीं असर होगा पंजाब की सियासत ते देखो पंजाब की सियासत ते मैं कहना सारा भाईचारा बचेगा ये एक होर गल की एक होर मैं अद्धा सेकंड ले लूंगा जिवें एक होर बड़ा वधिया मता पास होया अज कि जिहड़ा सेंसस होणगे जिहड़े नागरिकता जनगणना है वह पुराने तरीके होगी NPR के तरीके नहीं होगी यह भी बहुत वधिया मता है क्योंकि NPR NRC जन्म दे रहा है ठीक है एक छोटा ब्रेक लवेंगे ब्रेक तो वापस आवेंगे सवाल बहुत सारे कौन किस नाल किन्ने सवाल है पर इस सवाल के विचाले सवाल यह भी है पंजाब ते केरल अपने आप नूं अलग खड़े हुए दिखाई देन की कोशिश विच है पर सुप्रीम कोर्ट विच कि स्टैंड करनगे ते जिहड़े ये मते पाए है कि दोनों विधानसभा दे विच दोनों सदनां दे विच उस मते दा हासिल की होगा साडा सवाल बरकरार है जां सिर्फ एक ये सियासी दबाव पाउण की कोशिश हैगी इस दा कोई हासिल होगा जां नहीं होगा सवाल यह भी है ब्रेक तों वापस आ रहे हैं सवाल एक पूछ रहे सी ते पंजाब विधानसभा के विरोधी मते का हासिल की डट कर बहुत संखेप दे विच मैं जवाब दियो केरल ते पंजाब ने मते पाए है इसका हासिल की है सुप्रीम कोर्ट विच केरला खड़ा ते पंजाब जाके खड़ जाएगा इसका हासिल की होगा मैं दो गल्लां कहांगा एक तो साढ़े जिहड़े तीन ठीक है कांग्रेस ने क्योंकि मता पाया एक पॉजिटिव स्टैप लिया है तो कांग्रेस ने लीड कर आप वाले ने भी सपोर्ट कर एक जिहड़ा मेरे को कॉन्स्टिट्यूशन पे है ये जिहड़ी असी गल कहने कि जी साढ़े कॉन्स्टिट्यूशन च जिहड़ी नागरिकता देन दा जां खोण दा कोई धर्म आधार नहीं है तो दूजी गल सीए दे विच भी मुसलमानां नूं विच पाओ फिर तो सीए दी लोड़ ही नहीं सी सिटीजन एक्ट पहले ही बनया होया 1956 दा 1956 दे एक्ट दे अंडर 55-56 भी है तो उस एक्ट दे अंडर सिटीजनशिप मिलनी सी कह दें वे अफगानिस्तान से भाई बारों आया हूँ सारे ही दो जो भी बारों आए हैं फैसला करो यदा फैसले तो नहीं पुटे उस पहले भी डट करके मिलती रही हैं मैं यही कहना मैं यही कहना भी ये वो सीए की तो लड़ ही नहीं सी सीए की तो लड़ सिर्फ इनू कम्युनल बनाने की यदि सैकुलर धारा तोड़न की हिंदुस्तान के संविधान क्योंकि बीजेपी मनु स्मृति ना राज करना चाहती है सीए की तो लड़ और अकाली उन्होंने गेम च खेले ने पहली गल दूजी गल जिहड़ा ये कहना है कि जी ये की कर सकते हैं स्टेटा स्टेटा के विच धारा 131 के अंडर आर्टिकल 131 राइट दिंदा स्टेटा कि जे सेंटर ईवन लिस्ट बंद है किसी इशू के उत्ते उन्हें कोई कानून बनाया होवे स्टेट फिर भी विरोध कर सकती है तो सुप्रीम कोर्ट जा सकती है सो सुप्रीम कोर्ट च ये जा सकते हैं सुप्रीम कोर्ट च स्टैंड करेगा मते हाँ कर सक स्टैंड का मतलब ही साड़ी जी इन्ने बंदे वो मैं कहना तुम ये कहने सुप्रीम कोर्ट आज जो एजुटेशन चल रही ने यह भी इंपैक्ट पैगा जजा ने कोई अखा नहीं मिचिया होंगे जज ये भी देखते हैं भी सारे लोग यदा इंपैक्ट की पैगा हूँ सुनो एक लाइन च कहंगा बस क्योंकि थोड़ा कल ही है इंपैक्ट यह है ये दिखा रहे जी असं अफगानी सिखां बचा रहे हैं वो दूजे कहें जी असं 370 कांग्रेस कहें असी आ कर जड़ा पंजाब जद ये NRC होना है ये सीए के अंडर होना है हुण दोबारा
हालांकि वो एक्ट के जिहड़ा एन आर सी दे 2003 च इन्होंने रूल बनाते जिहड़ी 50 साल तो सुत्ता पिया सी एक्ट ये भाजपा सरकार ने बनाए क्यों उदों सरकार उन्हां दी टुट गई इस करके लागू नहीं करिया 2010 च जिहड़ी पापूलेशन रजिस्टर बनाया वह होर चीज़ सी उहनूं इह कहिंदे इन्हां 2010 च 2015 जिहड़ा बनाया वह मोदी सरकार ने बनाया अज इन्होंने होर वो 10 गल्लां पा दी भी आह भी असीं पुछांगे लोगों को कहिंदे ने भी असीं तां 14 तो एक डाकूमेंट कहना बथेरे इन्हां दे बुलारे कहिंदे ने मतलब मैं हैरान हाँ भी तुसीं तत्थ तां ठीक दस दो लोगों को घट्टो घट उन्हां दा नोटिफिकेशन मेरे कोल पई आ आ हुण ताजी NPR दी उहदे च लिखिआ आपदा मोबाइल नंबर आपदा आधार कार्ड आपदा पैन कार्ड आपदा पासपोर्ट आपदा ड्राइविंग लाइसेंस तैयार रखो लोगों को समझा के रखो आधार कार्ड वो देन ना देन कोई फर्क नहीं पैंदा ऑप्शनल है क्योंकि आधार कार्ड ऑलरेडी उन्होंने को है प्रॉपर्टी डिटेल भी है बाकी प्रॉपर्टी ये सारा कुछ सामने रखो ये कहते 14 डॉक्यूमेंट जैसे एक पूछ दें ਇੱਥੇ ਇਹ NPR ਦਾ ਜ਼ਿਕਰ ਵੀ ਹੋਇਆ ਹਾਂਜੀ ਤੇ ਉੱਥੇ ਸਦਨ ਦੇ ਵਿੱਚ ਜਿਹੜੀਆਂ ਗੱਲਾਂ ਹੋਈਆਂ ਮੈਂ ਤੁਹਾਨੂੰ ਤੁਹਾਡੇ ਨਾਲ ਉਹ ਸ਼ੇਅਰ ਕਰ ਰਿਹਾ ਹਾਂਜੀ ਸਦਨ ਵਿੱਚ ਇਹ ਕਿਹਾ ਗਿਆ ਕਿ ਜਿਹੜੇ ਸਾਡੇ ਅਫਸਰ ਹੈਗੇ ਇੱਥੇ ਸਰਕਾਰੀ ਅਧਿਕਾਰੀ ਆ ਜਿਨ੍ਹਾਂ ਨੇ ਘਰ ਘਰ ਜਾਣਾ ਉਹਨਾਂ ਨੂੰ ਇਹ ਆਰਡਰ ਦਿੱਤੇ ਜਾਣ ਹੁਕਮ ਦਿੱਤੇ ਜਾਣ ਕਿ ਤੁਸੀਂ ਕੇਂਦਰ ਸਰਕਾਰ ਦੇ ਮੁਤਾਬਕ ਤੁਸੀਂ ਉਹੋ ਜਿਹੇ ਜੋ ਉਹਨਾਂ ਦੇ ਆਦੇਸ਼ ਹੈਗੇ ਉਹਨਾਂ ਦੇ ਮੁਤਾਬਕ ਤੁਸੀਂ ਫਾਰਮ ਫਿਲ ਨਹੀਂ ਕਰਾਉਣੇ ਜਾਂ ਤੁਸੀਂ ਉਹੋ ਜਿਹਾ ਡਾਟਾ ਕਲੈਕਟ ਨਹੀਂ ਕਰਨਾ ਤੇ ਇਹ ਪੋਸੀਬਲ ਹੈ ਚੀਜ਼ਾਂ ਬਿਲਕੁਲ ਪੋਸੀਬਲ ਹੈ ਮੈਂ ਦੱਸਦਾ ਕੀ ਹੈ ਸਾਡੇ ਹਰ 10 ਸਾਲ ਬਾਅਦ ਸੈਂਸਸ ਹੁੰਦੀ ਹੈ ਜਿਵੇਂ ਕੋਈ ਮਰਦਮ ਸ਼ੁਮਾਰੀ ਕਹਿੰਦਾ ਹੈ ਹੈ ਕੋਈ ਜਨਸੰਖਿਆ ਸਮਾਰੀ ਕਹਿੰਦਾ ਹੈ ਅਤੇ ਅੰਗਰੇਜ਼ੀ ਵਾਲੇ ਸੈਂਸਸ ਕਹਿੰਦੇ ਨੇ ਉਦੋਂ ਪਹਿਲਾਂ ਹਾਊਸ ਲਿਸਟਿੰਗ ਹੁੰਦੀ ਹੈ ਠੀਕ ਇਹ ਹਾਊਸ ਲਿਸਟਿੰਗ ਦਾ ਐਕਟੀਵਿਟੀ ਹੁੰਦੀ ਸੀ ਹਾਊਸ ਲਿਸਟਿੰਗ 'ਚ ਵੀ ਇਹ ਬਸਤੀ ਹੈ ਇਹਦੇ 'ਚ ਇੰਨੇ ਘਰ ਨੇ ਇਹਦੇ 'ਚ ਇੰਨੇ ਜੀ ਰਹਿੰਦੇ ਨੇ ਬਸ ਇੰਨਾ ਹੀ ਉਹ ਹਾਊਸ ਲਿਸਟਿੰਗ 2010 ਤੱਕ ਹੁੰਦੀ ਆਈ ਹੈ ਹੁਣ ਇਹ ਹਾਊਸ ਲਿਸਟਿੰਗ ਦੇ ਨਾਂ ਦੇ ਉੱਤੇ NPR ਤਿਆਰ ਕਰ ਰਹੇ ਨੇ ਆ 2003 ਦੇ ਜਿਹੜਾ ਇਹਨਾਂ ਨੇ ਰੂਲ ਬਣਾਏ ਉਹ 'ਚ ਲਿਖਿਆ NPR ਜਿਹੜਾ ਉਹ ਪਹਿਲਾ ਸਟੈਪ ਹੈ NPR ਦੇ ਡਾਟੇ ਨੂੰ ਚੁੱਕ ਕੇ NRC ਬਣਾ ਲੈਣਾ ਅਤੇ ਜਿਹਨੇ ਕਿਸੇ ਨੇ ਉੱਥੇ ਡਾਟਾ ਨਹੀਂ ਦਿੱਤਾ ਫਿਰ ਅਗਲੀ ਗੱਲ ਇਹਦੇ ਵਿੱਚ ਲਿਖਿਆ ਕਿ ਮੈਂਡੇਟਰੀ ਹੈ ਤੁਹਾਡੇ ਵਾਸਤੇ ਦੇਣਾ ਜਿਹੜਾ ਹੈੱਡ ਆਫ ਦੀ ਫੈਮਿਲੀ ਹੈ ਜੇ ਉਹ ਨਹੀਂ ਦੇਗਾ ਉਹ ਤਾਂ ਐਕਸ਼ਨ ਲਿਆ ਜਾਏਗਾ ਲਿਆ ਜਾ ਸਕਦਾ ਫਾਈਨ ਹੈਗਾ ਤੁਸੀਂ ਇੱਕ ਬੰਦੇ ਦੇ ਉੱਤੇ ਇੱਕ ਬੰਦਾ ਦੇ ਨਹੀਂ ਸਕਦਾ ਅਗਲੀ ਗੱਲ ਜਿਹੜੀ ਇਹ ਸਾਨੂੰ ਸਭ ਨੂੰ ਸਮਝਣ ਦੀ ਲੋੜ ਹੈ ਸਾਡਾ ਸੰਵਿਧਾਨ ਤਾਂ ਜਿੱਦੇ ਦੇਸ਼ ਆਜ਼ਾਦ ਹੋ ਗਿਆ ਉਦੋਂ ਤੋਂ ਦੇ ਰਿਹਾ ਨਾ ਇਹ ਜਿਹੜਾ ਐਕਟ ਹੈ ਓਰੀਜਨਲ ਐਕਟ ਵੀ ਇਹ ਤਾਂ ਨਾਗਰਿਕਤਾ ਦੀ ਗੱਲ ਕਰਦੇ ਜੇ ਸੰਵਿਧਾਨ ਲਾਗੂ ਹੋਇਆ ਉਦੋਂ ਬਾਅਦ ਦੀ ਉਦੋਂ ਪਹਿਲੀ ਨਾਗਰਿਕਤਾ ਦੀ ਗੱਲ ਹੀ ਨਹੀਂ ਕਰਦਾ ਉਦੋਂ ਪਹਿਲੇ ਡਾਕੂਮੈਂਟ ਕਿਵੇਂ ਦਿਖਾਉਣਗੇ NRC ਦੇ ਅੰਡਰ ਜਿਹੜਾ ਜਿਹੜੇ ਸਾਰੀਆਂ ਸਿਆਸੀ ਪਾਰਟੀਆਂ ਨੇ ਦੇਖਣੀਆਂ ਆ ਪਿਆ ਇਹ ਪੜ੍ਹ ਲੈਣ ਇਹ 1955 ਦਾ ਐਕਟ ਪੜ੍ਹ ਲੈਣ ਜਿਹੜਾ ਹੈਗਾ ਸਿਟੀਜ਼ਨ ਐਕਟ 2003 ਦੇ ਰੂਲਸ ਤੇ 2003 ਦੇ ਰੂਲ ਬਾਅਦ ਦੀ ਗੱਲ ਹੈ ਮੈਂ ਕਹਿੰਦਾ ਉਹ ਐਕਟ ਹੀ ਪੜ੍ਹ ਲੈਣ ਉਹ 19 ਜਿੱਦੇ ਸੰਵਿਧਾਨ ਲਾਗੂ ਹੋਇਆ ਉਸ ਦਿਨ ਤੋਂ ਬਾਅਦ ਦਾ ਹੈ ਪਰ ਸਾਡਾ ਸੰਵਿਧਾਨ ਜਿਹੜਾ ਹੈ ਉਹ ਸਿਟੀਜ਼ਨਸ਼ਿਪ ਦੇ ਰਿਹਾ ਜਿੱਦੇ ਦਾ ਹਿੰਦੁਸਤਾਨ ਬਣਿਆ ਅਤੇ ਜਿੱਦੇ ਡਿਵਾਈਡ ਹੋਇਆ ਜਿੱਦੇ 1935 ਦੇ ਵਿੱਚ ਅੰਗਰੇਜ਼ ਨੇ ਗਵਰਨਮੈਂਟ ਆਫ ਇੰਡੀਆ ਐਕਟ ਬਣਾਇਆ ਉਦੋਂ ਦੇ ਜਿਹੜੇ ਬੰਦੇ ਇੱਥੇ ਨਵਸ਼ਿੰਦੇ ਸੀ ਉਦੋਂ ਵਰਮਾ ਵੀ ਸੀ ਅਤੇ ਉਹ ਸਾਰਿਆਂ ਨੂੰ ਕਿਵੇਂ ਰਾਈਟ ਦੇਣਾ ਉਹ ਦਿੰਦਾ ਧਾਰਾ 5-11 ਤੱਕ ਠੀਕ ਹੈ ਡਾਕਟਰ ਗਰਗ ਹਰਾ ਦੇ ਕੋਲ ਬੜਾ ਗਿਆਨ ਦਾ ਭੰਡਾਰ ਹੈਗਾ ਧਾਰਨ ਸਾਹਿਬ ਇਹਨਾਂ ਨੂੰ ਰੋਕਣਾ ਵੀ ਬੜਾ ਔਖਾ ਹੁੰਦਾ ਧਾਰਨ ਸਾਹਿਬ ਪਰ ਸਵਾਲ ਇਹ ਹੈਗਾ ਤੁਸੀਂ ਇੱਕ ਪਾਸੇ ਕਹਿ ਰਹੇ ਹੋ ਅਸੀਂ NRC ਦਾ ਵਿਰੋਧ ਕਰਨਾ ਡਾਕਟਰ ਗਰਗ ਹਰੀ ਕਹਿ ਰਿਹਾ ਕਿ NPR ਦੇ ਜ਼ਰੀਏ NRC ਤਿਆਰ ਹੋ ਜਾਵੇਗਾ ਹੁਣ ਇਹਦਾ ਮਤਲਬ ਤੁਸੀਂ ਖੁਦ ਗੁੰਮਰਾਹ ਹੋ ਖੁਦ ਕਨਫਿਊਜ਼ ਹੋ ਜਾਂ ਤੁਸੀਂ ਇੱਥੋਂ ਦੇ ਲੋਕਾਂ ਨੂੰ ਕਨਫਿਊਜ਼ ਕਰ ਰਹੇ ਹੋ ਨਾ ਅਸੀਂ ਗੁੰਮਰਾਹ ਹੈਗੇ ਹਾਂ ਨਾ ਅਸੀਂ ਕਨਫਿਊਜ਼ ਹੈਗੇ ਹਾਂ ਅਸੀਂ ਸਾਡਾ ਬਿਲਕੁਲ ਸਟੈਂਡ ਕਲੀਅਰ ਹੈਗਾ ਮੈਂ ਇੱਕ ਗੱਲ ਜ਼ਰੂਰ ਕਰੂੰਗਾ ਚਾਹੇ ਕਾਂਗਰਸ ਹੈਗੀ ਹੈ ਚਾਹੇ ਡਾਕਟਰ ਪਿਆਰੇਲਾਲ ਗਰਗ ਵਰਗੇ ਬੰਦੇ ਲੈਫਟਿਸਟ ਹੈਗੇ ਆ ਚਾਹੇ ਜਿਹੜੇ ਹੁਣ ਲੈਫਟਿਸਟ ਹੈ ਜੇ ਸੱਚ ਬੋਲੋ ਲੈਫਟਿਸਟ ਹੈ ਮੈਨੂੰ ਲੱਗਦਾ ਕਿ ਜਿਹੜਾ ਸੱਚ ਬੋਲੋ ਲੈਫਟਿਸਟ ਕਿਉਂ ਹੋ ਜਾਂਦਾ ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਤੁਸੀਂ ਇਹ ਕਿਉਂ ਤੈਅ ਕਰਨ ਲੱਗ ਪਏ ਲੈਫਟਿਸਟ ਕਿਹੜਾ ਰਾਈਟਿਸਟ ਕਿਹੜਾ ਸ਼ੁਕਰ ਐਂਟੀਨੈਸ਼ਨਲ ਨਹੀਂ ਕਹਿੰਦਾ ਐਂਟੀਨੈਸ਼ਨਲ ਨਹੀਂ ਕਹਿੰਦਾ ਐਂਟੀਨੈਸ਼ਨਲ ਨਹੀਂ ਕਹਿੰਦਾ ਨਹੀਂ ਕਿਹਾ ਤਾਰੀ ਸਾਹਿਬ ਤਾਰੀ ਸਾਹਿਬ ਜਾਂ ਟੁਕੜੇ ਟੁਕੜੇ ਗਾਇਆ ਨਹੀਂ ਕਿਹਾ ਤੁਸੀਂ ਤਾਂ ਇਦਾਂ ਕਦੇ ਵੀ ਨਹੀਂ ਬੋਲੇ ਜਿਵੇਂ ਅੱਜ ਮੈਨੂੰ ਬੋਲ ਤਾਂ ਲੈਣ ਦਿਓ ਮੈਂ ਤਾਂ ਨਹੀਂ ਰੋਕ ਰਿਹਾ ਤੁਹਾਨੂੰ ਸੁਧਾਰ ਹੱਕ ਦੇ ਰਿਹਾ ਦੇਖੋ ਜਿੱਥੋਂ ਤੱਕ ਮੈਂ ਪੜ੍ਹ ਕੇ ਆਇਆ ਜਿੱਥੇ ਕੀ ਸਿਟੀਜ਼ਨ ਐਕਟ ਦੀ ਗੱਲ ਹੈਗੀ ਆ 1955 ਦੀ ਮੈਂ ਉਹ ਵੀ ਪੜ੍ਹਿਆ ਡਿਟੇਲ ਦੇ ਵਿੱਚ ਔਰ ਮੈਂ ਸਿਟੀਜ਼ਨ ਅਮੈਂਡਮੈਂਟ ਐਕਟ ਜਿਹੜਾ ਹੋਣ ਵਾਲਾ ਇਹ ਜਿਹੜੀ 19 ਦੇ ਵਿੱਚ ਹੋਇਆ ਇਹ ਵੀ ਪੜ੍ਹੀ ਹੈਗੀ ਆ ਇਹਦੀ ਧਾਰਾ 1 ਦੇ ਵਿੱਚ ਜਿਹੜੀ ਡੈਫੀਨੇਸ਼ਨ ਹੈਗੀ ਆ ਉਹਦੇ ਵਿੱਚ ਅਮੈਂਡਮੈਂਟ ਹੋਈ ਹੈ 1 ਦੂਜੀ ਅਮੈਂਡਮੈਂਟ ਹੋਈ ਹੈ ਉਹ ਜਿਹਦੇ ਵਿੱਚ ਜਿਹੜਾ ਇਹ ਵਰਡ ਲਿਖੇ ਗਏ ਹੈ ਹਿੰਦੂ
ਸਿੱਖ ਪਾਰਸੀ ਬੋਧੀ ਜੈਨ ਕ੍ਰਿਸਚਨ ਜਿਹੜੇ ਇਹ ਲੋਕ ਹੈਗੇ ਆ ਇਹਨਾਂ ਨੂੰ ਇੱਕ ਮਿੰਟ ਮੇਰੀ ਸੁਣ ਲਓ ਧਾਰੀ ਸਾਹਿਬ ਇਦਾਂ ਨਹੀਂ ਚੱਲੂਗਾ ਨਹੀਂ ਨਹੀਂ ਧਾਰੀ ਸਾਹਿਬ ਇਦਾਂ ਨਹੀਂ ਨਾ ਚੱਲੂਗਾ ਧਾਰੀ ਸਾਹਿਬ ਜਿਵੇਂ ਤੁਸੀਂ ਚਾਹੁੰਦੇ ਹੋ ਜਦੋਂ ਤੁਸੀਂ ਡਿਬੇਟ ਚਲਾ ਲਓ ਮੈਂ ਉੱਠ ਜਾਂਦਾ ਨਹੀਂ ਨਹੀਂ ਮੈਂ ਬਿਲਕੁਲ ਮੈਂ ਤੁਹਾਨੂੰ ਸਵਾਲ ਇੱਕ ਸਿੰਪਲ ਜਿਹਾ ਕੀਤਾ ਤੁਸੀਂ ਉਸ ਸਵਾਲ ਦਾ ਜਵਾਬ ਦੇਣਾ ਜਾਂ ਨਹੀਂ ਦੇਣਾ ਮੈਂ ਉਹੀ ਤੁਹਾਡਾ ਹੱਕ ਹੈ ਤੁਸੀਂ ਨਾ ਦਿਓ ਪਰ ਤੁਸੀਂ ਕਹਿ ਦਿਓ ਨਾ ਮੈਂ ਤੁਹਾਨੂੰ ਸਵਾਲ ਕਰ ਰਿਹਾ ਮੈਂ ਤੁਹਾਨੂੰ ਸਵਾਲ ਕਰ ਰਿਹਾ ਡਾਕਟਰ ਗਰਗ ਨੇ ਸਵਾਲ ਚੁੱਕਿਆ ਐਨ ਪੀ ਆਰ ਦੇ ਜ਼ਰੀਏ ਐਨ ਆਰ ਸੀ ਦਾ ਡਾਟਾ ਤਿਆਰ ਹੋ ਜਾਵੇਗਾ ਇੱਕ ਮਿੰਟ ਸੁਣ ਲਓ ਧਾਰੀ ਸਾਹਿਬ ਉਹਦਾ ਡਾਟਾ ਉਸ ਦੇ ਤਹਿਤ ਤਿਆਰ ਹੋ ਜਾਵੇਗਾ ਤੁਸੀਂ ਕਹਿ ਰਹੇ ਸੀ ਐਨ ਆਰ ਸੀ ਦਾ ਵਿਰੋਧ ਕਰਾਂਗੇ ਹੁਣ ਤੁਸੀਂ ਕਿੱਥੇ ਖੜੇ ਹੋ ਮੈਂ ਉਹੀ ਗੱਲ ਕਰਨ ਲੱਗਿਆ ਮੈਨੂੰ ਬੋਲਤਾ ਲੈਣ ਦਿਓ ਨਾ ਜਿਹੜਾ ਸਿਟੀਜ਼ਨ ਅਮੈਂਡਮੈਂਟ ਐਕਟ ਹੈਗਾ ਇਹਦੇ 'ਚ ਦੋ ਅਮੈਂਡਮੈਂਟਸ ਹੋਈਆਂ ਇੱਕ ਤਾਂ ਇਹ ਵਰਡ ਜਿਹੜੀ ਹੈਗੀ ਹੈ ਸਿਟੀਜ਼ਨ ਦੀ ਥਾਂ 'ਤੇ ਉਹਦੇ ਵਿੱਚ ਜਿਹੜਾ ਹੈਗਾ ਧਾਰਾ ਬੰਦ ਦੇ ਵਿੱਚ ਜਿਹੜਾ ਇਹ ਬਾਈ ਨੇਮ ਹਿੰਦੂ ਸਿੱਖ ਪਾਰਸੀ ਬੋਧੀ ਜੈਨ ਕ੍ਰਿਸਚਨ ਕਰਤਾ ਜਿਹਦੇ ਵਿੱਚ ਮੁਸਲਮਾਨ ਜਿਹੜਾ ਹੈਗਾ ਵਿੱਚੋਂ ਵਰਡ ਨਹੀਂ ਪਾਇਆ ਗਿਆ ਜਾਂ ਇਹਨਾਂ ਨੂੰ ਸਾਰਿਆਂ ਨੂੰ ਇਹ ਕਰ ਦਿੱਤਾ ਜਾਂਦਾ ਕਿਉਂਕਿ ਅਸੀਂ ਚਾਹੁੰਦੇ ਸੀ ਕਿ ਮੁਸਲਮਾਨ ਵਿੱਚ ਐਂਟਰ ਹੋਣੇ ਚਾਹੀਦੇ ਦੂਜੇ ਹੀ ਅਮੈਂਡਮੈਂਟ ਹੈਗੀ ਆ 11 ਸਾਲ ਦਾ ਟਾਈਮ ਜਿਹੜਾ ਕੱਟ ਕੇ ਉਹ 5 ਸਾਲ ਦਾ 14 ਤੋਂ ਜਿਹੜਾ ਕਰਤਾ ਇਸ ਤੋਂ ਬਿਨਾਂ ਬਿਲਕੁਲ ਦੇਖੋ ਆਹੀ ਜਿਹੜੀ ਹੈਗੀ ਹੈ ਇਹ ਖਿਲਾ ਉਹ ਜਿਹੜਾ ਹੈਗਾ ਲੋਕਾਂ ਦੇ ਵਿੱਚ ਗੁੰਮਰਾਹ ਕਰਨ ਵਾਲੀ ਗੱਲ ਕੀਤੀ ਜਾ ਰਹੀ ਹੈ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਅਸਾਈਲਮ ਵਾਲੀ ਗੱਲ ਹੈਗੀ ਹੈ ਉਹ ਐਕਟ ਦੇ ਵਿੱਚ ਜੋ ਕੁਛ ਹੈਗਾ ਉਵੇਂ ਦੀ ਉਵੇਂ ਹੈਗਾ ਜਿਹੜਾ ਬੰਦਾ ਵੀ ਬਾਹਰ ਤੋਂ ਆਉਂਦਾ ਉਹ ਐਜ਼ ਪਰ ਸਿਟੀਜ਼ਨ ਐਕਟ ਜਿਹੜਾ ਹੈਗਾ ਉਹ ਅਪਲਾਈ ਕਰ ਸਕਦਾ ਫਾਰ ਸਿਟੀਜ਼ਨਸ਼ਿਪ ਚਾਹੇ ਉਹ ਮੁਸਲਮਾਨ ਹੈਗਾ ਚਾਹੇ ਕੋਈ ਹੈ ਸਾਡਾ ਸੰਵਿਧਾਨ ਇਹ ਕਹਿੰਦਾ ਕਿ ਧਰਮ ਆਧਾਰਿਤ ਆ ਜਿਹੜਾ ਉਹ ਸਾਡੇ ਇੱਥੇ ਕਾਨੂੰਨ ਬਣਨੇ ਚਾਹੀਦੇ ਸਾਡਾ ਸੰਵਿਧਾਨ ਇਹ ਕਹਿੰਦਾ ਬਿਲਕੁਲ ਠੀਕ ਹੈ ਤੁਹਾਡੀ ਗੱਲ ਜੋ ਵੀ ਹੈਗੀ ਹੈ ਮੈਂ ਤਾਂ ਆਪ ਕਹਿਣਾ ਵੀ ਇਹ ਜਿਹੜਾ ਹੈਗਾ ਮੁਹੰਮਦਨ ਨੂੰ ਵੀ ਪੁੱਛ ਪਾ ਤੁਸੀਂ ਇਹ ਗੱਲਾਂ ਕਰ ਰਹੇ ਹੋ ਧਰਮ ਆਧਾਰਿਤ ਚਰਚਾ ਛੇੜਦੀ ਕਿਉਂ ਪਈ ਹੈ ਸਾਡੇ ਮੁਲਕ ਦੇ ਵਿੱਚ ਮੇਰੀ ਪਹਿਲੇ ਉਹਦੇ ਤੇ ਗੱਲ ਸੀ ਕਿ ਜਿੱਥੇ ਘੱਟ ਗਿਣਤੀ ਦੀ ਗੱਲ ਹੈਗੀ ਹੈ ਜਦੋਂ ਘੱਟ ਗਿਣਤੀ ਨੂੰ ਦੂਸਰੇ ਮੁਲਕਾਂ ਦੇ ਵਿੱਚ ਕੱਢਿਆ ਜਾਂਦਾ ਮਾਰਿਆ ਜਾਂਦਾ ਕੁੱਟਿਆ ਜਾਂਦਾ ਜੇ ਉਹਨਾਂ ਦੀ ਆਪਣੇ ਕੰਟਰੀ ਦੇ ਵਿੱਚ ਅਸੀਂ ਉਹਨਾਂ ਦੀ ਹੈਲਪ ਲਈ ਜਿਹੜਾ ਹੈਗਾ ਜੇ ਕੋਈ ਕਾਨੂੰਨ ਬਣ ਰਿਹਾ ਅਸੀਂ ਉਹਦੀ ਹੈਲਪ ਨਹੀਂ ਕਰਦੇ ਇੱਕ ਛੋਟਾ ਬ੍ਰੇਕ ਲੈਂਦੇ ਹਾਂ ਦੋ ਸੈਗਮੈਂਟ ਨਿਕਲ ਚੁੱਕੇ ਆ ਇਸ ਪ੍ਰੋਗਰਾਮ 'ਤੇ ਮੈਂ ਦਰਸ਼ਕੋ ਤੁਹਾਡੇ ਤੋਂ ਮਾਫ਼ੀ ਚਾਹੁੰਦਾ ਹਜੇ ਤੀਕਰ ਮੈਂ ਉਸ ਮੁੱਦੇ 'ਤੇ ਇਹਨਾਂ ਪੈਨਲਿਸਟ ਨੂੰ ਨਹੀਂ ਲਿਆ ਸਕਿਆ ਗਾ ਬਹੁਤੇ ਐਂਕਰ ਆ ਮਾਫ਼ੀ ਨਹੀਂ ਮੰਗਦੇ ਉਹ ਇਸ ਲਈ ਨਹੀਂ ਮੰਗਦੇ ਉਹ ਚਾਹੁੰਦੇ ਆ ਇਹੋ ਜਿਹੀ ਭੜਕਾਟ ਵਾਲੀ ਡਿਬੇਟ ਚੱਲਦੀ ਰਹੇ ਤੁਹਾਨੂੰ ਕੋਈ ਸਮਝ ਨਾ ਆਵੇ ਸਾਰੇ ਗੁੰਮਰਾਹ ਹੁੰਦੇ ਰਹੋ ਪਰ ਜੋ ਤੀਕਰ ਮੈਨੂੰ ਸਮਝਾ ਨਹੀਂ ਸਕਣਗੇ ਇਹ ਸਭ ਕੁਛ ਉਹ ਤੀਕਰ ਮੈਂ ਤੁਹਾਨੂੰ ਸਮਝਾ ਨਹੀਂ ਸਕੂੰਗਾ ਇਸ ਲਈ ਮੈਂ ਮਾਫ਼ੀ ਮੰਗ ਕੇ ਇੱਕ ਬ੍ਰੇਕ ਲੈ ਰਿਹਾ ਬ੍ਰੇਕ ਤੋਂ ਵਾਪਸ ਆ ਕੇ ਇਹਨਾਂ ਨੂੰ ਫਿਰ ਲਾਈਨ 'ਤੇ ਲਿਆਉਣ ਦੀ ਕੋਸ਼ਿਸ਼ ਕਰੂੰਗਾ ਸੀਏ ਦੀ ਅਸੀਂ ਗੱਲ ਕਰ ਰਹੇ ਹਾਂ ਅਤੇ ਸਵਾਲ ਇੱਕੋ ਪੁੱਛ ਰਹੇ ਹਾਂ ਸੀਏ ਅਤੇ ਪੰਜਾਬ ਵਿਧਾਨ ਸਭਾ ਦੇ ਵਿਰੋਧੀ ਮਤੇ ਦਾ ਹਾਸਲ ਕੀ ਹੈ ਗੁਰਮਨੀਤ ਮਾਂਗਟ ਬਹੁਤ ਸੰਖੇਪ ਵਿੱਚ ਮੈਨੂੰ ਜਵਾਬ ਚਾਹੀਦਾ ਡਾਕਟਰ ਮਨਮੋਹਨ ਸਿੰਘ ਹਰਾ ਦਾ ਜ਼ਿਕਰ ਵਾਰ ਵਾਰ ਕਰਦਾ ਪਿਆ ਅਕਾਲੀ ਦਲ ਬੀਜੇਪੀ ਵੀ ਗੱਲ ਕਰਦੀ ਪਈ ਹੈ ਡਾਕਟਰ ਮਨਮੋਹਨ ਸਿੰਘ ਹਰਾ ਦਾ ਜਿਹੜਾ ਉਹਨਾਂ ਦਾ ਸੰਬੋਧਨ ਹੈਗਾ ਉਹ ਵਾਇਰਲ ਵੀ ਬਹੁਤ ਹੋ ਰਿਹਾ ਡਾਕਟਰ ਮਨਮੋਹਨ ਸਿੰਘ ਹਰਾ ਨੇ ਧਰਮ ਆਧਾਰਿਤ ਸੀਏ ਦੀ ਮੰਗ ਕੀਤੀ ਸੀ ਬਿਲਕੁਲ ਨਹੀਂ ਕੀਤੀ ਸੀ ਹਾਂ ਇਹ ਦੇਖੋ ਜੀ ਬੀਜੇਪੀ ਜਿਹੜੀ ਹਿੰਦੁਸਤਾਨ ਦੀ ਇਸ ਵੇਲੇ ਸਭ ਤੋਂ ਇੱਕੋ ਇੰਡਸਟਰੀ ਚੱਲ ਰਹੀ ਹੈ ਉਹ ਹੈਗੀ ਫੇਕ ਪ੍ਰੋਪੋਗੋਂਡਾ ਦੀ ਬੀਜੇਪੀ ਫੇਕ ਪ੍ਰੋਪੋਗੋਂਡਾ ਚੱਕ ਰਿਹਾ ਸਿਲੈਕਟਿਵ ਚੀਜ਼ਾਂ ਚੱਕ ਰਿਹਾ ਡਾਕਟਰ ਮਨਮੋਹਨ ਸਿੰਘ ਨੇ ਕੀ ਕਿਹਾ ਸੀਗਾ ਡਾਕਟਰ ਮਨਮੋਹਨ ਸਿੰਘ ਨੇ ਇੱਦਾਂ ਦੀ ਕੋਈ ਗੱਲ ਨਹੀਂ ਕਹੀ ਸੀ ਜਿਹੜੀ ਗੱਲ ਨੂੰ ਲੈ ਕੇ ਬੀਜੇਪੀ ਅਕਾਲੀ ਦਲ ਦਾ ਭਾਈਬੰਦ ਪਾਰਟੀ ਜਿਹੜੀ ਅਨਨੈਸੈਸਰੀ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਐਂਡ ਫੋਰ ਦੀ ਰਿਕਾਰਡ ਮੈਂ ਅੱਜ ਤਾਂ ਮੇਰੇ ਕੋਲ ਐਗਜੈਕਟ ਮੈਂ ਉਹ ਕੈਰੀ ਨਹੀਂ ਕੀਤੀ ਮੇਰੇ ਕੋਲ ਡਾਕਟਰ ਮਨਮੋਹਨ ਸਿੰਘ ਦੀ ਉਹ ਪੂਰੀ ਸਟੇਟਮੈਂਟ ਹੈ ਜਿਹਦੇ ਵਿੱਚ ਉਹਨਾਂ ਨੇ ਇਸ ਇਸ਼ੂ ਨੂੰ ਰੇਜ਼ ਕੀਤਾ ਸੀਗਾ ਪਰ ਉਹਦੇ ਵਿੱਚ ਧਰਮ ਦਾ ਨਾਂ ਕਿਤੇ ਨਹੀਂ ਲਿਆ ਗਿਆ ਸੀ ਸਤਵੀਰ ਵਾਲੀਆ ਇੱਕ ਲੀਗਲੀ ਪੁਆਇੰਟ ਆਫ ਵੀ ਨਾ ਸਮਝਣ ਦੀ ਜ਼ਰੂਰਤ ਹੈ ਕਿ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਦੋਂ ਇਹ ਮਾਮਲਾ ਸਾਰਾ ਸੁਪਰੀਮ ਕੋਰਟ 'ਚ ਜਾਏਗਾ ਉੱਥੇ ਕਿਹੜੀਆਂ ਕਿਹੜੀਆਂ ਧਾਰਾਵਾਂ ਜਿਨ੍ਹਾਂ ਬਾਰੇ ਜ਼ਿਕਰ ਹੋਵੇਗਾ ਜੋ ਜ਼ਿਰਾ ਹੋਵੇਗੀ ਕਿਉਂਕਿ ਤੁਸੀਂ ਖੁਦ ਵਕੀਲ ਵੀ ਹੋ ਮੈਂ ਇਸ ਕਰਕੇ ਤੁਹਾਨੂੰ ਸਵਾਲ ਕਰਾਂ ਹਾਲਾਂਕਿ ਧਾਰਨੀ ਸਾਹਿਬ ਵਕੀਲ ਹੈ ਪਰ ਅੱਜ ਕੇਸ ਹੋਰ ਤਰੀਕੇ ਨਾਲ ਲੜਦੇ ਪਏ ਨਹੀਂ ਨਹੀਂ ਮੈਂ ਇਹਦਾ ਵੀ ਜਵਾਬ ਦੂੰਗਾ ਠੀਕ ਹੈ ਠੀਕ ਹੈ ਦੇਖੋ ਸਭ ਤੋਂ ਪਹਿਲਾਂ ਦਾ ਜਿਹੜਾ ਆਰਟੀਕਲ 11 ਹੈਗਾ ਕਨਸਟੀਟਿਊਸ਼ਨ ਆਫ ਇੰਡੀਆ ਦਾ ਉਹ ਪਾਰਲੀਮੈਂਟ ਨੂੰ ਇਜਾਜ਼ਤ ਦੇ ਦਿੰਦਾ ਕਿ ਜਿਹੜੇ ਸਿਟੀਜ਼ਨ ਅਮੈਂਡਮੈਂਟ ਐਕਟ ਹੈਗਾ ਉਸ 'ਚ ਫੇਰ ਬਦਲ ਕਰਨ ਵਾਸਤੇ ਤਾਂ ਜਦੋਂ ਕੋਈ ਵੀ ਐਕਟ ਪਾਰਲੀਮੈਂਟ ਅਤੇ ਰਾਜ ਸਭਾ 'ਚ ਬਣ ਜਾਂਦਾ ਹੈ ਅਤੇ ਉਹ ਫਿਰ ਉਹਨੂੰ ਸਟੇਟ ਚੈਲੇਂਜ ਨਹੀਂ ਕਰ ਸਕਦੀ ਉਹਦੇ ਉਹਨੂੰ ਜੇ ਚੈਲੇਂਜ ਕਰ ਸਕਦਾ ਉਹਨੂੰ ਅੱਗੇ ਸੁਪਰੀਮ ਕੋਰਟ ਚੈਲੇਂਜ ਕੀਤਾ ਜਾ ਸਕਦਾ ਕਿਉਂਕਿ ਪਾਰਲੀਮੈਂਟ ਜਾਂ ਰਾਜ ਸਭਾ ਕੋਈ ਵੀ ਚੀਜ਼ ਗਲਤ ਕਰਦੀ ਕੋਨਸਟੀਟਿਊਸ਼ਨ 'ਚ ਸੁਪਰੀਮ ਕੋਰਟ ਉਹਨੂੰ ਪਾਵਰ ਹੁੰਦੀ ਹੈ ਕਿ ਉਹਨੂੰ ਅਮੈਂਡ ਕਰ ਸਕੇ ਉਹਨੂੰ ਤਰੀਕੇ ਨਾਲ ਠੀਕ ਕਰ ਸਕੇ ਸੋ ਜਿਹੜਾ ਅੱਜ ਮਤਾ ਵੀ ਲਿਆਂਦਾ ਗਿਆ ਸਟੇਟ ਨੇ ਉਹਦਾ ਕੰਸਰਨ ਸਿਰਫ ਇੰਨਾ ਕੁ ਹੈ ਕਿ ਸਟੇਟ ਮਤਾ ਪਾ ਕੇ ਇਸ ਐਕਟ ਨੂੰ ਖਾਰਜ ਨਹੀਂ ਕਰ ਸਕਦੀ ਇਸ ਐਕਟ ਦੇ ਅਗੇਂਸਟ ਮਤਾ ਪਾ ਕੇ ਜਦੋਂ ਸਟੇਟ ਸੁਪਰੀਮ ਕੋਰਟ ਜਾਏਗੀ
एक स्टेट लॉबी एक स्टेट लॉबी का एक पक्ष सामने आएगा एक तो इंडिविजुअल मैं रिट फाइल की तुम रिट फाइल की एक पूरी स्टेट ने एक मता लिया के रिट फाइल की वो पूरे स्टेट के सेंटीमेंट्स की ने सुप्रीम कोर्ट के अगर रखे जाएंगे होर भी नंबर ऑफ रिट पटीशन जीडिया सी ए ते पईयां होईयां हैगियां ने ते ऑनरेबल सुप्रीम कोर्ट मैं पूरी उम्मीद है कि कानून का राखा है संविधान का राखा है तो वह इस जिहड़ा गैर कानूनी एक तरह का गैर कॉन्स्टिट्यूशनल एक्ट जिहड़ा बनाया उन्हें सुप्रीम कोर्ट खारिज जरूर करेगी। ठीक है डाटा कर मैं एक चीज़ जरूर समझाओ अब दर्शकों कली कली चीज़ समझा मैं यही दसना चाहना डाटा कर मैं एक चीज़ समझा दो एक कहते सुप्रीम कोर्ट है संविधान धाराव के मुताबिक सब कुछ उस तरीके के बदेगा सवाल यह है जो हूँ तिकर एक कम्युनल डिवाइड वाला नुकसान हो चुकिया वो अगे सियासी तौर पर प्रभाव पाँदा रहेगा। देखो जो कम्युनल डिवाइड करने की कोशिश करी सी बीजेपी ने अकाली भी ना रले हुए ने उसके चाहे बहुते सफल नहीं हुए क्योंकि जिनी एजीटेशन ये खिलाफ चल रही है उन्हें सारे फिरके सारिया जातं सारे धर्म सारे सूबे वो कट्ठे हो रहे नहीं कर सके इन्हों की जो इच्छा से दूजी गल जे इन्हों के बंदे जाके घर घर प्रचार कर सी वो भी कुछ नहीं कर सके इन्हों की पुलिस भी मैं जी बेनती करनी चाहना पहली गल यह है कि आ जो साडा संविधान है ये गल मैं हैरान हाँ भी दो एडवोकेट ने ए संविधान तो बाहर जे कोई कानून बनेगा वो कानून वायड होएगा वो नहीं मनिया जा सकता इस संविधान के सिटीजनशिप देन दे जा खोहन दे पांच तो लैके ग्यारह धारा तक प्रावधान ने यह एक भी पढ़ के सुना देन जिथे उत्थे लिखा हो धर्म के आधार पर सिटीजनशिप दी जा सकती है। कैप्टन अमरिंदर ने भी यही स्टेटमेंट दी है मैं यही कहना भी जे एक भी धारा च कि यह लिखा हो धर्म के आधार पर ज किसी नागरिकता दे सकते हो ज खो सकते हो पहला मेरा सवाल यह है सो यह है दूजी गल सैकुलर वर्ड प्लीज प्लीज लेट मी कंप्लीट नाउ दूजा सवाल मैं जो कहना दूजा सवाल मैं ये कहना सैकुलर प्रीएम्बल जो दूजा सवाल मैं कहना वो ये कहना भी ये मामला अज नहीं आया ये आर्टिकल एवें नहीं बन गए 10 11 तो 12 अगस्त 1949 आर्टिकल 5 ते 6 तो कॉन्स्टिट्यूंट असैम्बली बहसा 3 दिन लगातार हुई उन्हों बहसा के सैकड़े अमेंडमेंट्स आईया आप जी 3-3 लाइन लिखिया ने एवं नहीं लिखिया गई उन्होंने बहसा के सवाल यह भी आया कि इतने हिंदू तो सिख वर्ड पाओ वह बाकिया के चकइया के उत्ते तो ईवन वोटिंग हुई ये तो कोई वोटिंग की भी लड़ नहीं पई है वैसे ही रद्द हो गई जो बंदा लेके आया क्योंकि एक बंदा लेके आया बाकी ने सब नहीं रद्द करती सो इस करके ए नहीं है भी साढ़े जिन्हों ने संविधान घड़िया ने वो एवें लिखता इतने उत्थे ये गल चर्चा हुई है और बहसा मैं थोड़ा लिया के दे देना जिड़ा मर्जी इतने नेट पर पे जिड़ा मर्जी जाके उसको कड़ ले और कई एक दूजी गल मैं जी कहना जिहड़ा बार बार ये सिटीजन एक्ट जी जिहड़ा सिटीजन एक्ट है धारा 11 के अंडर वो ये है कि इन्हें जिहड़ी मूल जिहड़ी हैगी है 5 तो 10 तक सिटीजनशिप देनी किवें है खोनी किवें है वो दे पालन करते हुए जे कोई नवी अवस्था दे विच सिटीजन किसी नूं देनी पवे ਤਾਂ ਉਹ ਕਾਨੂੰਨ ਬਣਾ ਸਕਦੀ ਹੈ ਉਹਦੇ ਵਾਸਤੇ 1955 ਦਾ ਜਿਹੜਾ ਸਿਟੀਜ਼ਨਸ਼ਿਪ ਐਕਟ ਹੈ ਉਹ ਬਣਿਆ ਹੋਇਆ ਹੈ ਹੁਣ ਆ ਗਈ ਤੀਜੀ ਗੱਲ ਇਹ ਆ ਗਈ ਵੀ ਜੇ ਅਸੀਂ ਫਲਾਣੇ ਨੂੰ ਦਬਾਉਂਦੇ ਹਾਂ ਫਲਾਣੇ ਨੂੰ ਨਹੀਂ ਜੇ ਅਸੀਂ ਨਹੀਂ ਕਰਦੇ ਜੇ ਮੁਸਲਮਾਨ ਸ਼ਬਦ ਵਿੱਚ ਪਾਉਣਾ ਹੈ ਫਿਰ ਤਾਂ ਉਹਦੀ ਲੋੜ ਹੀ ਨਹੀਂ ਵੈਸੀ ਕਿਉਂਕਿ ਜਿਹੜਾ ਹਾਂ ਪਹਿਲਾਂ ਹੀ ਕਲੀਅਰ ਆ ਹੋ ਮੈਂ ਜਿਹੜੀ ਬੇਨਤੀ ਕਰਦਾ ਇਹ ਕਿਵੇਂ ਰਲਗੜ ਕਰਦੇ ਨੇ ਪਹਿਲਾਂ ਤਾਂ ਇਹਨਾਂ ਨੇ ਇੱਕ ਵਾਰੀ ਕਰਿਆ ਪਰਸਨ ਅਤੇ ਸਿਟੀਜਨ ਨੂੰ ਡਿਫਰੈਂਸ਼ੀਏਟ ਕਰਦੇ ਨੇ ਪਰਸਨ ਇਜ਼ ਸਮਥਿੰਗ ਡਿਫਰੈਂਟ ਹਿੰਦੁਸਤਾਨ ਦਾ ਸੰਵਿਧਾਨ ਜਿਹੜਾ ਵੀ ਉਰੇ ਹੈਗਾ ਆਰਟੀਕਲ 14 'ਚ ਵੀ ਪਰਸਨ ਲਿਖਿਆ ਸਿਟੀਜਨ ਉਦੋਂ ਬੰਦਾ ਜਦੋਂ ਉਹਨੂੰ ਸਿਟੀਜ਼ਨਸ਼ਿਪ ਮਿਲ ਜਾਂਦੀ ਹੈ ਇੱਕ ਦੂਜੀ ਗੱਲ ਜਿਹੜਾ ਸਿਟੀਜਨਸ਼ਿਪ ਐਕਟ ਹੈ 1956 ਦਾ 55 ਦਾ ਉਹ ਐਕਟ ਸ਼ੁਰੂ ਹੁੰਦਾ ਹੈ ਜਿੱਦੇ ਸੰਵਿਧਾਨ ਲਾਗੂ ਹੁੰਦਾ ਹੈ ਉਹਦੇ 'ਚ ਪਹਿਲੀ ਇਹ ਹੈ ਉਦੋਂ ਪਹਿਲਾਂ ਦੀ ਜਿਹੜੀ ਸਿਟੀਜਨਸ਼ਿਪ ਹੈ ਉਹ ਇਸ ਦੇ ਅੰਦਰ ਮਿਲਦੀ ਹੈ ਪਰ ਜਿਹੜਾ ਇਹ NRC ਬਣਾ ਰਹੇ ਨੇ ਨੈਸ਼ਨਲ ਰਜਿਸਟਰ ਆਫ ਸਿਟੀਜਨਸ਼ਿਪ ਉਹਦੇ 'ਚ ਇਹ ਹਰੇਕ ਦਾ ਮੰਗਦੇ ਨੇ ਤੀਜੀ ਗੱਲ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਵੀ ਜਦ ਅਸੀਂ ਇਸ ਨੂੰ ਜਿਹੜਾ ਹੈਗਾ ਆਪਣਾ ਇਸ ਇਲਮ ਨੂੰ ਵੀ ਕਿਸੇ ਨੇ ਸ਼ਰਨ ਲੈਣੀ ਹੈ ਜਿਹਨੂੰ ਆਪਾਂ ਕਹਿੰਦੇ ਹਾਂ ਸ਼ਰਨ ਲੈਣਾ ਅਤੇ ਬਾਹਰਲੇ ਦੁਖੀ ਹੋ ਕੇ ਉਰੇ ਆ ਗਏ ਸ਼ਰਨ ਲੈਂਦੇ ਨੇ ਜਿਹੜੇ ਪੋਲੀਟੀਕਲ ਉਹ ਹੁੰਦੇ ਨੇ ਤੰਗ ਹੋਏ ਜਾਂ ਅਸਾਈਲਮ ਜੀ ਦੀ ਗੱਲ ਕਰਦੇ ਹਾਂ ਉਹ ਇੱਥੋਂ ਵੀ ਬਥੇਰੇ ਜਾਂਦੇ ਨੇ ਅਤੇ ਪਰ ਜਿਹੜੇ ਬਾਹਰੋਂ ਵੈਸੇ ਆ ਗਏ ਉਹ ਕੈਨੇਡਾ 'ਚ ਵੀ ਲੋਕ ਸਿਟੀਜਨਸ਼ਿਪ ਲੈ ਰਹੇ ਨੇ ਉਹ ਕਹਿੰਦੇ ਜੀ ਮੈਨੂੰ PR ਸ਼ਿਪ ਮਿਲ ਗਈ ਪੱਕੀ ਮਿਲ ਗਈ ਰੈਜੀਡੈਂਸ ਸੋ ਜਿਹੜੇ ਬਾਹਰੋਂ ਆਏ ਉਹਨੂੰ ਕਿਹਾ ਗਿਆ ਚਾਹੇ ਉਹ ਲੀਗਲ ਮਾਈਗਰੈਂਟ ਨੇ ਚਾਹੇ ਇਲੀਗਲ ਨੇ ਪਰ ਉਹ ਸਿਟੀਜਨ ਨਹੀਂ ਹੈਗੇ ਹਿੰਦੁਸਤਾਨ ਦੇ ਆਰ ਰੈਜੀਡੈਂਟ ਆਫ ਇੰਡੀਆ ਰਾਈਟ ਨਾਓ ਬਟ ਦੇ ਆਰ ਨੋਟ ਸਿਟੀਜਨ ਉਹਨਾਂ ਨੂੰ ਸਿਟੀਜਨਸ਼ਿਪ ਦੇਣ ਵਾਸਤੇ ਉਹ 55 ਦਾ ਐਕਟ ਸਾਨੂੰ ਪੂਰੀ ਪਾਵਰ ਦਿੰਦਾ ਉਸ ਬਾਰੇ ਉਹ 55 ਦਾ ਐਕਟ ਇਹ ਹੈ ਕਿ ਉਹ ਧਰਮ ਦੇ ਆਧਾਰ 'ਤੇ ਨਹੀਂ ਦਿੰਦਾ ਠੀਕ ਹੈ ਇਹ ਸਰਕਾਰ ਕਹਿ ਸਕਦੀ ਹੈ ਵੀ ਅਸੀਂ ਫਲਾਣੀ ਡੇਟ ਤੱਕ ਜਿਹੜੇ ਆਏ ਨੇ ਉਹਨਾਂ ਨੂੰ ਦੇਵਾਂਗੇ
ਫਲਾਣੀ ਟੱਕਾ ਨਹੀਂ ਉਹਨਾਂ ਨੂੰ ਦਵਾਂਗੇ ਪਰ ਐ ਨਹੀਂ ਕਹਿ ਸਕਦੇ ਰੇਟ ਫਿਕਸ ਕੀਤੀ ਜਾ ਸਕਦੀ ਯੈਸ ਅੱਛਾ ਉਹਦੇ ਵਿੱਚ ਹੋਰ ਕ੍ਰਾਈਟੇਰੀਆ ਫਿਕਸ ਕਰਿਆ ਜਾਂਦਾ ਹੈ ਵੀ ਜੇ ਕੋਈ ਇੱਦਾਂ ਆਇਆ ਜਿਵੇਂ ਕ੍ਰਾਈਮ ਕਰਕੇ ਆਇਆ ਉਹਨੂੰ ਸ਼ਾਇਦ ਨਾ ਦੇਣ ਜਾਂ ਉਹਨੇ ਉਰਿਆ ਕੇ ਕਰ ਸੋ ਸ਼ਰਤਾਂ ਲਾ ਸਕਦੀ ਹੈ ਭਾਰਤ ਸਰਕਾਰ ਜਿਹੜਾ ਲਾਸਟ ਸਵਾਲ ਤੁਸੀਂ ਪੁੱਛਿਆ ਉਹ ਇਹ ਹੈ ਕਿ ਭਾਰਤ ਸਰਕਾਰ ਕੋਈ ਵੀ ਸਾਡਾ ਸੰਵਿਧਾਨ ਹੀ ਇਜਾਜ਼ਤ ਦਿੰਦਾ ਭਾਰਤ ਸਰਕਾਰ ਕੋਈ ਵੀ ਕਾਨੂੰਨ ਭਾਰਤ ਸਰਕਾਰ ਦੇ ਆਪਾਂ ਜਿਹੜਾ ਸਾਰਾ ਹਿੰਦੁਸਤਾਨ ਚੱਲ ਰਿਹਾ ਇਹ 'ਚ ਸਾਰੇ ਕੰਮ ਹੋਣ ਵਾਸਤੇ ਤਿੰਨ ਲਿਸਟਾਂ ਨੇ ਇੱਕ ਸੂਚੀ ਆ ਵੀ ਆਹ ਭਾਰਤ ਸਰਕਾਰ ਸਾਰੇ ਕੰਮ ਕਰੂਗੀ ਜੇ ਸੂਬਿਆਂ ਦਾ ਕੋਈ ਦਖਲ ਦਾ ਜੀ ਦੂਜੀ ਆ ਸਾਂਝੀ ਸੂਚੀ ਆ ਵੀ ਭਾਰਤ ਵੀ ਸਰਕਾਰ ਵੀ ਕਰੂ ਅਤੇ ਸੂਬੇ ਵੀ ਕਰ ਸਕਦੇ ਨੇ ਤੀਜਾ ਸੂਬਿਆਂ ਦੀ ਲਿਸਟ ਇਹਦੇ ਵਿੱਚ ਲਿਖਿਆ ਧਾਰਾ 131 ਦੇ ਅੰਡਰ ਜੇ ਪਹਿਲੀ ਲਿਸਟ ਜਿਹੜੀ ਭਾਰਤ ਸਰਕਾਰ ਦੇ ਅੰਡਰ ਹੈ ਜਿਵੇਂ ਰੇਲਵੇ ਉਹਦੇ ਉੱਤੇ ਵੀ ਜੋ ਕੋਈ ਕਾਨੂੰਨ ਬਣਾ ਦਿੱਤਾ ਜਾਵੇ ਅਤੇ ਕਿਸੇ ਸੂਬੇ ਨੂੰ ਉਹ 'ਤੇ ਇਤਰਾਜ਼ ਹੋਵੇ ਤਾਂ ਆਰਟੀਕਲ 131 ਦੇ ਅੰਡਰ ਉਹ ਸੁਪਰੀਮ ਕੋਰਟ 'ਚੋਂ ਚੈਲੇਂਜ ਕਰ ਦੇ ਠੀਕ ਹੈ ਤਾਰੀ ਸਾਹਿਬ ਇੱਕ ਸਵਾਲ ਬੜਾ ਗੰਭੀਰਤਾ ਨਾਲ ਮੈਂ ਜਵਾਬ ਹਾਂਜੀ ਹਾਂਜੀ ਇੱਕ ਤਾਂ ਤੁਸੀਂ ਇਹ ਡਿਮਾਂਡ ਕੀਤੀ ਹੈ ਕਿ ਇਸ ਮਤ ਸਰਕਾਰੀ ਮਤੇ ਦੇ ਵਿੱਚ ਇਹ ਸ਼ਬਦ ਪਾਉਣੇ ਚਾਹੀਦੇ ਸੀ ਜਿਹੜਾ ਕੁਛ ਹੋ ਚੁੱਕਿਆ ਉਹਦੀ ਅਸੀਂ ਸ਼ਲਾਘਾ ਕਰਦੇ ਹਾਂ ਅਤੇ ਜਿਹੜੇ ਬਾਕੀ ਸ਼ਬਦ ਮਿਸਿੰਗ ਹੈਗੇ ਆ ਮੁਸਲਮਾਨ ਸ਼ਬਦ ਆ ਉਹਨਾਂ ਨੂੰ ਵਿੱਚ ਜੋੜਿਆ ਜਾਵੇ ਇਸ ਤਰੀਕੇ ਨਾਲ ਮਤਾ ਪਾਉਣਾ ਚਾਹੀਦਾ ਇੱਕ ਤਾਂ ਤੁਸੀਂ ਆਪਦੇ ਤਰੀਕੇ ਨਾਲ ਚਾਹੁੰਦੇ ਸੀ ਵੀ ਸਰਕਾਰ ਤੁਹਾਡੀ ਬੋਲੀ ਬੋਲੇ ਦੂਜਾ ਸਵਾਲ ਇਹ ਹੈਗਾ ਮੈਂ ਕੈਪਟਨ ਅਮਰਿੰਦਰ ਸਿੰਘ ਦਾ ਸਪੋਰਟਰ ਨਹੀਂ ਹੈਗਾ ਮੈਂ ਇਸ ਦੇਸ਼ ਦੇ ਵਿੱਚ ਜੋ ਕੁਛ ਹੋ ਰਿਹਾ ਉਸ ਦੀ ਗੱਲ ਕਰਦਾ ਅਤੇ ਮੈਂ ਉਸ ਉਹਨਾਂ ਲੋਕਾਂ ਦਾ ਸਪੋਰਟਰ ਆ ਜਿਹੜੇ ਸਾਹਮਣੇ ਬੈਠੇ ਸੁਣਦੇ ਪਏ ਆ ਸਵਾਲ ਹੈਗਾ ਧਾਰਨੀ ਸਾਹਿਬ ਕੈਪਟਨ ਅਮਰਿੰਦਰ ਸਿੰਘ ਸਦਨ ਦੇ ਵਿੱਚ ਖੜੇ ਹੋ ਕੇ ਗੱਲ ਕਹਿ ਰਿਹਾ ਅਕਾਲੀ ਦਲ ਨੂੰ ਕਹਿੰਦੇ ਬੀਜੇਪੀ ਦਾ ਮੈਨੂੰ ਪਤਾ ਨਹੀਂ ਤੁਸੀਂ ਆਪਦੇ ਜ਼ਮੀਰ ਨੂੰ ਹੱਥ ਮਾਰ ਲਓ ਦੋ ਚਾਰ ਮਿੰਟ ਹੋਰ ਲੈ ਲਓ ਸੋਚ ਲਓ ਉਦੋਂ ਅਕਾਲੀ ਦਲ ਦੇ ਦਿਮਾਗ ਵਿੱਚ ਕੀ ਚੱਲ ਰਿਹਾ ਸੀ ਦੇਖੋ ਗੱਲ ਇਹ ਹੈਗੀ ਹੈ ਜੀ ਜਿੱਥੋਂ ਤੱਕ ਤਾਂ ਸਰਦਾਰ ਅਮਰਿੰਦਰ ਸਿੰਘ ਦੀ ਕਹਿਣ ਦੀ ਗੱਲ ਹੈਗੀ ਆ ਉਹਨੂੰ ਤਾਂ ਸਾਡੀ ਕੋਈ ਉਹ ਨਹੀਂ ਉਹ ਆਪਣੀ ਪਹਿਲਾਂ ਜ਼ਮੀਰ ਨੂੰ ਜਿਹੜਾ ਹੈਗਾ ਜ਼ਿਆਦਾ ਚੈੱਕ ਕਰ ਲੈਣ ਜਦੋਂ ਉਹ ਗੁਟਕਾ ਸਾਹਿਬ ਫੜ ਕੇ ਗੱਲ ਕਰਦੇ ਹੈਗੇ ਆ ਉਹਨਾਂ ਨੂੰ ਉਦੋਂ ਜ਼ਮੀਰ ਦੀ ਉਦੋਂ ਸੋਚਣਾ ਚਾਹੀਦਾ ਸੀ ਰਹਿ ਗਈ ਗੱਲ ਅਗਲੀ ਜਿੱਥੋਂ ਤੱਕ ਇਸ ਆਪਾਂ ਇਹਦੀ ਗੱਲ ਕਰਦੇ ਹਾਂ ਨਾ ਮੈਂ ਉਧਰ ਨਹੀਂ ਲੈ ਕੇ ਜਾਣਾ ਡਿਬੇਟ ਮੈਂ ਉਧਰ ਨਹੀਂ ਇਹਨਾਂ ਨੂੰ ਫਿਰ ਆਪਦੇ ਸ਼ਬਦ ਵਾਪਸ ਲੈ ਆਗੜ ਸਾਹਿਬ ਉਧਰ ਲੈ ਕੇ ਨਹੀਂ ਜਾਣਾ ਡਿਬੇਟ ਹੀ ਸ਼ੁੱਡ ਟੇਕ ਇਟ ਰੋਡਸ ਬੈਕ ਉੱਥੇ ਵੀ ਇਹ ਕੋਸ਼ਿਸ਼ ਹੋਈ ਸੀਗੀ ਉੱਥੇ ਵੀ ਕੋਸ਼ਿਸ਼ ਹੋਈ ਸੀ ਡਿਬੇਟ ਨੂੰ ਪਾਸੇ ਕੀਤਾ ਜਾਵੇ ਹਾਂ ਬੋਲੋ ਤਾਰੀ ਸਾਹਿਬ ਹਾਂਜੀ ਤੁਸੀਂ ਵੀ ਕੋਸ਼ਿਸ਼ ਕਰ ਰਹੇ ਹੋ ਡਿਬੇਟ ਪਾਸੇ ਨਹੀਂ ਨਹੀਂ ਬਿਲਕੁਲ ਨਹੀਂ ਮੈਂ ਡਿਬੇਟ ਪਾਸੇ ਕਰਨ ਵਾਲੀ ਗੱਲ ਕਰਦਾ ਮੈਂ ਕਹਿੰਦਾ ਕਿ ਕੈਪਟਨ ਅਮਰਿੰਦਰ ਅਮਰਿੰਦਰ ਸਿੰਘ ਕੀ ਕਹਿ ਰਿਹਾ ਕੀ ਨਹੀਂ ਕਹਿ ਰਹੇ ਉਹਨਾਂ ਦੇ ਮੁਤਾਬਕ ਸਾਡਾ ਸੋਚਣ ਦਾ ਕੋਈ ਮਤਲਬ ਨਹੀਂ ਹੈਗਾ ਸਾਡੀ ਸੋਚ ਔਰ ਕੇਂਦਰ ਤੁਹਾਡੀ ਜ਼ਮੀਰ ਜਾਗਦੀ ਹੈ ਨਾ ਤੁਹਾਡੀ ਜ਼ਮੀਰ ਜਾਗਦੀ ਹੈ ਬਿਲਕੁਲ ਜਾਗਦੀ ਹੈ ਅਸੀਂ ਇਸੇ ਕਰਕੇ ਜਿਹੜਾ ਹੈਗਾ ਸਟੈਂਡ ਵੀ ਲਿਆ ਹੈਗਾ ਸਾਡੇ ਦਿਮਾਗ ਦੇ ਵਿੱਚ ਦੋ ਗੱਲਾਂ ਚੱਲ ਰਹੀਆਂ ਹੈਗੀਆਂ ਚਲੋ ਮੈਂ ਦੇਖੋ ਇੱਕ ਮਿੰਟ ਜ਼ਮੀਰ ਜਾਗਦੀ ਤੁਸੀਂ ਮੇਰੇ ਦੋਨਾਂ ਸਵਾਲਾਂ ਦਾ ਜਵਾਬ ਦਿੱਤੇ ਧਾਰਨ ਸਾਹਿਬ ਮੈਂ ਤੁਹਾਡਾ ਧੰਨਵਾਦ ਕਰਦਾ ਤੁਸੀਂ ਲਾਈਨ ਤੇ ਆਏ ਹੋ ਟ੍ਰੈਕ ਤੇ ਆਏ ਹੋ ਇੱਕ ਸਵਾਲ ਹੋਰ ਲੈ ਲਓ ਦਿੱਲੀ ਦੇ ਵਿੱਚ JNU ਜਾਮੀਆਂ ਦੇ ਵਿੱਚ ਜੋ ਤਸ਼ੱਦਦ ਹੋਇਆ ਜਾਂ ਜੋ ਜਿਸ ਤਰੀਕੇ ਨਾਲ ਸਭ ਕੁਝ ਹੋਇਆ ਸ਼੍ਰੋਮਣੀ ਅਕਾਲੀ ਦਲ ਉੱਥੇ ਖੁਦ ਜਾ ਕੇ ਸਪੋਰਟ ਕਰਦਾ ਜੇ ਕਿਸੇ ਤਸ਼ੱਦਦ ਹੁੰਦਾ ਉੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਹੋਰ ਜਿਹੜੀਆਂ ਤੁਹਾਡੀਆਂ ਉੱਥੇ ਇਕਾਈਆਂ ਹੈਗੀਆਂ ਦਿੱਲੀ ਕਮੇਟੀ ਵਰਗੀਆਂ ਜਾਂ ਹੋਰ ਜਥੇਬੰਦੀਆਂ ਹੈਗੀਆਂ ਉਹ ਉੱਥੇ ਸਪੋਰਟ ਕਰਨ ਕਿਉਂ ਨਹੀਂ ਗਏ ਬਿਲਕੁਲ ਦੇਖੋ ਸਟੂਡੈਂਟਸ ਦਾ ਜਿਹੜਾ ਹੈਗਾ ਮੈਟਰ ਸੀ ਸਟੂਡੈਂਟਸ ਨੇ ਹੀ ਤੁਹਾਡੇ ਸਟੂਡੈਂਟ ਕਾਈ ਚਲੀ ਜਾਂਦੀ ਬਿਲਕੁਲ ਸਾਰਾ ਦੇਸ਼ ਕਹਿ ਰਿਹਾ ਕਿ ਉਸ ਦੇ ਵਿੱਚ ਲੈਫਟਿਸਟ ਹੈਗੇ ਆ ਜਿਹੜੇ ਉਹਨਾਂ ਨੇ ਇੱਕ ਮਿੰਟ ਮਸਲਾ ਲੈਫਟਿਸਟ ਹੈਗਾ ਸਾਰਾ ਕੁਝ ਕੀਤਾ ਹੈਗਾ ਉਹਦੇ ਵਿੱਚ ਸਟੂਡੈਂਟਸ ਜਿਹੜੇ ਹੈਗੇ ਆ ਮੈਂ ਇੱਕ ਗੱਲ ਬਿਲਕੁਲ ਕਲੀਅਰ ਗੱਲ ਕਹਿ ਰਿਹਾ ਕਿ ਇਹਦੀ ਡਿਬੇਟ ਹੋਣੀ ਚਾਹੀਦੀ ਆ ਬਹੁਤ ਵੱਡੀ ਡਿਬੇਟ ਹੋਣੀ ਚਾਹੀਦੀ ਆ ਦੇਖੋ ਇੱਕ ਚੀਜ਼ ਜਿਹੜੀ ਹੈਗੀ ਲਿਜਾਉਣ ਦੀ ਗੱਲ ਕਰ ਰਹੇ ਆ ਸਿਰਫ ਤਿੰਨ ਕੰਟਰੀ ਦੀ ਗੱਲ ਹੋਈ ਆ ਤਿੰਨ ਕੰਟਰੀ ਦੀ ਗੱਲ ਹੋਈ ਆ ਬਾਕੀ ਹੁਣ ਤਾਂ ਬਹੁਤ ਵਧੀਆ ਬੋਲੇ ਤੁਸੀਂ ਬਹੁਤ ਵਧੀਆ ਬੋਲੇ ਮੈਂ ਛੋਟਾ ਬ੍ਰੇਕ ਲੈਣਾ ਤੁਸੀਂ ਬੜੇ ਬੜੇ ਪੁਰਾਣੇ ਅਕਾਲੀ ਦਲ ਦੇ ਨੁਮਾਇੰਦੇ ਬਿਲਕੁਲ ਇੱਕ ਵਾਰ ਕੁਝ ਸਵਾਲ ਤਾਂ ਸੁਣ ਲਓ ਮੈਂ ਫਿਰ ਬ੍ਰੇਕ ਲੈਣਾ ਜੀ ਬੋਲੋ ਜੀ ਬੋਲੋ ਮੈਂ ਅਕਾਲੀ ਦਲ ਦੇ ਮੂੰਹ ਕਦੇ ਇਹ ਸ਼ਬਦ ਨਹੀਂ ਸੁਣੇ ਸੀ ਲੈਫਟਿਸਟ ਆ ਉਹ ਇਹ ਸ਼ਬਦ ਕਿਉਂ ਆ ਗਏ ਤੁਹਾਡੇ ਬਿਲਕੁਲ ਹੈ ਜੀ ਦੇਖੋ ਸ਼ਾਇਦ ਉਸ ਨਾਲ ਮੈਂ ਨਾ ਸੁਣਿਆ ਮੈਂ ਦੇਖੋ ਇੱਕ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ ਬ੍ਰੇਕ ਸਟੂਡੈਂਟ ਦੇਸ਼ ਦਾ ਭਵਿੱਖ ਉਹ ਲੈਫਟਿਸਟ ਰਾਈਟਿਸਟ ਨਹੀਂ ਉਹ ਜੋ ਸੋਚ ਰਿਹਾ ਸਾਨੂੰ ਉਹਦੇ ਨਾਲ ਉਹਦੇ ਤੇ ਡਿਬੇਟ ਕਰਨੀ ਚਾਹੀਦੀ ਹੈ ਹਰ ਇੱਕ ਨੂੰ ਅਸੀਂ ਜੇ ਕੋਈ ਸਹੀ ਸੋਚਦਾ ਉਹਨੂੰ ਇਹ ਲੈਫਟਿਸਟ ਰਾਈਟਿਸਟ ਕਹਿ ਕੇ ਅਸੀਂ ਇਹ ਡਿਬੇਟ ਪਾਸੇ ਨਹੀਂ ਕਰ ਸਕਦੇ ਇੱਕ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਅੱਧੇ ਅਰਬਨ ਨੈਕਸਲ ਨੇ ਪੰਜਾਬ ਤੇ ਇਸ ਦਾ ਕੀ ਇੰਪੈਕਟ ਪਵੇਗਾ ਉਹ ਸਵਾਲ ਹੋਣਾ ਵੀ ਲਾਜ਼ਮੀ ਹੈਗਾ ਉਹ ਸਵਾਲ ਅਸੀਂ ਨਹੀਂ ਕੀਤਾ ਇਸ ਡਿਬੇਟ ਦੇ ਵਿੱਚ ਹੁਣ ਥੋੜ੍ਹਾ ਜਿਹਾ ਮੈਨੂੰ ਇਹ ਲੱਗਿਆ ਕਿ ਡਿਬੇਟ ਟਰੈਕ 'ਤੇ ਆ ਕੀ ਆ ਬ੍ਰੇਕ ਤੋਂ ਵਾਪਸ ਆ ਕੇ ਸਵਾਲ ਪੰਜਾਬ ਦਾ ਹੋਵੇਗਾ ਪੰਜਾਬੀਆਂ ਦਾ ਹੋਵੇਗਾ ਪੰਜਾਬੀਆਂ ਦਾ ਹੋਵੇਗਾ ਪੰਜਾਬ ਵਿਰੋਧ ਕਿਉਂ ਕਰਦਾ ਪੰਜਾਬ ਮੁਖਾਲਫਤ ਕਿਉਂ ਕਰਦਾ ਪੰਜਾਬ ਦੇ ਵਿੱਚ ਐਡੇ ਵੱਡੇ ਵੱਡੇ ਇਕੱਠ ਕਿਉਂ ਹੁੰਦੇ ਆ ਪੰਜਾਬ ਇਸ ਤਰ੍ਹਾਂ ਕਿਉਂ ਸੋਚਦਾ ਜਿਸ ਤਰ੍ਹਾਂ ਬਾਕੀ ਭਾਰਤ ਨਹੀਂ ਸੋਚਦਾ ਜਾਂ ਸੋਚਦਾ ਜਾਂ ਉਸ ਵਿੱਚ ਵਖਰੇਵੇਂ ਹੈਗੇ ਆ ਪੰਜਾਬ ਵਿੱਚ ਇਹ ਵਖਰੇਵਾਂ
ਘੱਟ ਕਿਉਂ ਹੈਗਾ? ਇਹ ਸਵਾਲ ਵੀ ਹੋਣਾ ਚਾਹੀਦਾ, ਇਹ ਸਵਾਲ ਆਪਣੇ ਆਪ ਵਿੱਚ ਬਹੁਤ ਵੱਡਾ ਹੈਗਾ। ਬ੍ਰੇਕ ਤੋਂ ਵਾਪਸ ਆ ਕੇ ਇਹ ਸਵਾਲ ਡਾਕਟਰ ਗਰਗ ਤੋਂ ਪੁੱਛੂੰਗਾ ਜ਼ਰੂਰ, ਪੰਜਾਬ ਨੂੰ ਕਿਸ ਦਾ ਪਰਛਾਵਾਂ ਜਾਂ ਪੰਜਾਬ 'ਤੇ ਕਿਸ ਦਾ ਆਸ਼ੀਰਵਾਦ ਹੈਗਾ ਕਿ ਪੰਜਾਬ ਉਸ ਐਂਗਲ ਦੇ ਨਾਲ ਨਹੀਂ ਸੋਚਦਾ ਜਿਸ ਐਂਗਲ ਦੇ ਨਾਲ ਸਿਆਸਤ ਕਹਿੰਦੀ ਹੈ ਕਿ ਪੰਜਾਬ ਸੋਚੇ। ਬ੍ਰੇਕ ਤੋਂ ਵਾਪਸ ਆ ਰਹੇ, ਅਸੀਂ ਸਵਾਲ ਇੱਕੋ ਪੁੱਛ ਰਹੇ ਹਾਂ, ਸੀ ਏ ਅਤੇ ਪੰਜਾਬ ਵਿਧਾਨ ਸਭਾ ਦੇ ਵਿਰੋਧੀ ਮਤੇ ਦਾ ਹਾਸਰ ਕੀ ਹੈ? ਸੁਧੀਰ ਵਾਲੀਆ, ਮੈਂ ਇਸ ਸੈਗਮੈਂਟ ਦਾ ਖਾਸ ਤੌਰ 'ਤੇ ਕਰਨਾ ਚਾਹੁੰਦਾ, ਕਿਸ ਤਰੀਕੇ ਨਾਲ ਇਸ ਪੂਰੇ ਮਾਹੌਲ ਨੂੰ ਦੇਖਿਆ ਜਾਵੇ, ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਸਟੂਡੈਂਟ ਪ੍ਰੋਟੈਸਟ ਕਰਦੇ, ਉਸ ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਸਟੂਡੈਂਟ ਆ ਜਿਹੜੇ ਉਹ ਵਿਰੋਧ ਦੇ ਵਿੱਚ ਖੜੇ ਹੋ ਜਾਂਦੇ, ਅਤੇ ਉਸ ਤੋਂ ਬਾਅਦ ਵਿਦੇਸ਼ਾਂ ਤੱਕ ਇਹ ਵਿਰੋਧ ਪਹੁੰਚ ਜਾਂਦਾ ਹੈਗਾ, ਸਟੂਡੈਂਟ ਦੀ ਆਵਾਜ਼ ਸੁਣਨੀ ਚਾਹੀਦੀ ਹੈ? ਚਲੋ ਸਿਆਸਤ ਦੀ ਨਾ ਸੁਣ। ਦੇਖੋ ਕੇ ਪੀ ਜੀ, ਸਟੂਡੈਂਟ ਦੇਸ਼ ਦਾ ਭਵਿੱਖ ਹੈ। ਅੱਜ ਅਨਫੋਰਚੁਨੇਟ ਕਿ BJP ਪੜ੍ਹਾਈ ਦੀ ਸਿੱਖਿਆ ਸਤਰ ਨੂੰ ਗੇਰ ਕੇ ਸਟੂਡੈਂਟ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਹੀ, ਜਾਂ ਆਵਾਜ਼ ਚੱਕਦਾ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੀ। ਮੈਂ ਛੋਟਾ ਜਿਹਾ ਐਗਜ਼ਾਮਪਲ ਦਿੰਦਾ ਤੁਹਾਨੂੰ। ਅੱਜ ABBP ਦੇ ਲੋਕਾਂ ਨੇ, ਜਿਹੜੇ ਸਟੂਡੈਂਟ ਸੀਗੇ ਵਿੰਗ ਨੇ, ਅਤੇ ਉਹਨਾਂ ਨੇ ਪ੍ਰੋਟੈਸਟ ਕੀਤਾ ਚੰਡੀਗੜ੍ਹ ਵਿਧਾਨ ਸਭਾ ਤੱਕ CAA ਨੂੰ ਲੈ ਕੇ। ਅਤੇ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ, ਥੋੜ੍ਹੀ ਦੇਰ ਪਹਿਲਾਂ ਬਿਜਲੀ ਅੰਦੋਲਨ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਪ੍ਰੋਟੈਸਟ ਕੀਤਾ ਸੀਗਾ, ਅਤੇ ਪੁਲਿਸ ਨੇ ਰੋਕ ਕੇ ਡਾਂਗਾ ਮਾਰੀਆਂ, ਲੋਕ ਫੱਟੜ ਹੋਏ, ਅੱਖਾਂ ਫੁੱਟੀਆਂ, ਬਾਹਾਂ ਟੁੱਟੀਆਂ, MLA ਦੇ ਸੱਟਾਂ ਲੱਗੀਆਂ, ਔਰ ਉਹਨਾਂ ਦਾ ਪਰਚਾ ਵੀ ਦਰਜ ਹੋਇਆ ਆਮ ਆਦਮੀ ਪਾਰਟੀ 'ਤੇ। ਅੱਜ ABBP ਦੇ ਸਟੂਡੈਂਟਸ ਨੂੰ ਖੁੱਲ੍ਹਾ ਛੱਡ ਦਿਆ ਗਿਆ ਸੜਕਾਂ 'ਤੇ, ਉਹ ਆਰਾਮ ਨਾਲ ਗਏ ਵਿਧਾਨ ਸਭਾ ਤੱਕ, ਗਏ ਪ੍ਰੋਟੈਸਟ ਕਰਿਆ, ਵਾਪਿਸ ਆ ਗਏ। 144 ਅੱਜ ਵੀ ਲੱਗੀ ਹੋਈ ਸੀਗੀ, 144 ਉੱਦਣ ਵੀ ਲੱਗੀ ਹੋਈ ਸੀਗੀ। ਇਹੀ ਛੂਟ ABBP ਨੂੰ ਗੁੰਡਾਗਰਦੀ ਕਰਨ ਦੀ ਪੂਰੇ ਦੇਸ਼ 'ਚ BJP ਨੇ ਦੇਈ ਹੋਈ ਹੈ। ਇਹ ਮਾਹੌਲ ABBP ਹੀ ਕਰ ਰਹੀ ਹੈ, ਨਾ ਕਿ ਕੋਈ ਲੈਫਟ ਵਿੰਗ ਜਾਂ ਰਾਈਟ, ਉਹ ਕੋਈ ਹੋਰ ਵਿੰਗ ਕਰ ਰਿਹਾ। ਠੀਕ ਹੈ, ਮੰਗਰ ਸਾਹਿਬ, ਪੰਜਾਬ 'ਤੇ ਕੀ ਇੰਪੈਕਟ ਪਊਗਾ ਇਸ ਮਤੇ ਦਾ, ਜਾਂ ਪੰਜਾਬ ਦੇ ਵਿੱਚ ਜਿਹੜੇ ਸ਼ਰਨਾਰਥੀ ਰਹਿ ਰਹੇ ਆ ਪਹਿਲਾਂ ਤੋਂ, ਉਹਨਾਂ ਦੀ ਗਿਣਤੀ ਕੋਈ ਬਹੁਤੀ ਨਹੀਂ ਹੈਗੀ, ਪਰ ਜਿੰਨੀ ਵੀ ਹੈਗੀ ਉਹ ਆਪਦੇ ਵਿੱਚ ਸਵਾਲ ਕਰਦੇ ਪਏ ਹੈ ਕਿ ਕੈਪਟਨ ਸਾਹਿਬ ਸਾਡੀ ਮੁਖਾਲਫਤ ਕਿਉਂ ਕਰਦੇ ਪਿਓ? ਅਕਾਲੀ ਦਲ ਨੂੰ ਛੱਡੋ ਤੁਸੀਂ, ਮੈਂ ਅਕਾਲੀ ਦਲ ਸਵਾਲ ਨਹੀਂ ਲੈ ਰਿਹਾ, ਮੈਂ ਉਹਨਾਂ ਲੋਕਾਂ ਦਾ ਸਵਾਲ ਲੈ ਰਿਹਾ ਜਿਹੜੇ ਅੰਮ੍ਰਿਤਸਰ ਤੋਂ ਪੁੱਛ ਰਹੇ ਆ, ਜਿਹੜੇ ਬਟਾਲਾ ਗੁਰਦਾਸਪੁਰ ਤੋਂ ਪੁੱਛਦੇ ਪਏ ਆ, ਜਿਹੜੇ ਮਲੇਰਕੋਟਲ ਤੋਂ ਪੁੱਛਦੇ ਪਏ, ਉਹਨਾਂ ਲੋਕਾਂ ਦਾ ਸਵਾਲ ਲੈ ਰਿਹਾ ਮੈਂ। ਦੇਖੋ ਜੀ, ਪਹਿਲਾ ਸਵਾਲ ਵੀ ਪੰਜਾਬ 'ਤੇ ਕੀ ਇੰਪੈਕਟ ਪਏਗਾ। ਸਾਡਾ ਇਤਿਹਾਸ ਹੈ, ਪੰਜ ਦਰਿਆਵਾਂ ਦੀ ਧਰਤੀ ਹੈ, ਇੱਥੇ ਲੱਖਾਂ ਲੋਕ ਆਏ ਬਥੇਰਾ ਕੁਛ ਕਰਕੇ ਦੇਖ ਕੇ, ਪਰ ਅਸੀਂ ਕੋ ਐਗਜ਼ਿਸਟੈਂਸ, ਇੱਥੇ ਨਾਨਕ ਲੇਵਾ ਇੱਥੇ ਲੋਕ ਰਹਿੰਦੇ ਆ, ਕੋ ਐਗਜ਼ਿਸਟੈਂਸ ਰਹੀ ਆ। ਇਸ ਧਰਤੀ ਨੇ ਅੱਤਵਾਦ ਵੀ ਵੇਖ ਲਿਆ, ਫਿਰ ਵੀ ਅੱਜ ਸਾਡਾ ਭਾਈਚਾਰਾ ਅਮਨ ਕਾਨੂੰਨ ਨਾਲ ਬਣਿਆ ਹੋਇਆ ਹੈ। ਦੂਜੀ ਗੱਲ, ਜਿਹੜਾ ਤੁਹਾਡਾ ਦੂਜਾ ਸਵਾਲ ਹੈ, ਉਹਦਾ ਸਵਾਲ ਆਲਰੇਡੀ ਡਾਕਟਰ ਗਰਗ ਨੇ ਤੁਹਾਨੂੰ ਦੇ ਚੁੱਕਿਆ, ਵੀ ਜਿਹੜੇ ਹੋਰ ਬੈਠੇ ਆ ਇਹਦੇ ਵਿੱਚ ਅਸੀਂ ਕਿਸੇ ਦਾ ਹੱਕ ਨਹੀਂ ਮਾਰ ਰਹੇ ਹੈਗੇ, ਅਸੀਂ ਤਾਂ ਸਿਰਫ ਇਹ ਕਰ ਰਹੇ ਹਾਂ ਕਿ ਇਹ ਜਿਹੜਾ BJP ਦੀ ਮੂਵ ਹੈਗੀ ਹੈ, ਇਹ ਸਾਡੇ ਸੰਵਿਧਾਨ ਦੇ ਉੱਤੇ ਸਰਾਸਰ ਹਮਲਾ ਹੈਗਾ, ਸਾਡੇ ਸੰਵਿਧਾਨ ਦੇ ਵਿੱਚ ਧਰਮ ਦੀ ਗੱਲ ਨਹੀਂ ਹੁੰਦੀ। ਤੀਜੀ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਇਹਨਾਂ ਨੇ ਲੈਫਟ ਦੀ ਗੱਲ ਕਰਤੀ ਧਰਨੀ ਸਾਹਿਬ, ਇੱਕ ਨਾ ਲੈਫਟ ਦੀ ਗੱਲ ਤੁਸੀਂ ਨਾ ਕਰਿਆ ਕਰੋ। ਚਾਈਨਾ ਦਾ ਥਾਈਨਾਮੈਨ ਪ੍ਰੋਟੈਸਟ ਯਾਦ ਹੈ? ਉੱਥੇ ਵੀ ਸਟੂਡੈਂਟਸ ਨੇ ਕੀਤਾ ਸੀ, ਅਤੇ ਅੱਜ ਚਾਈਨਾ ਦਾ ਹਾਲ ਦੇਖ ਲਓ ਕੀ ਹੈ। ਤੁਹਾਡੀ ਭਾਈਵਾਲ ਪਾਰਟੀ ਦੇਸ਼ ਨੂੰ ਚਾਈਨਾ ਵਾਲੀ ਰਾਜਨੀਤੀ 'ਤੇ ਲੈ ਕੇ ਜਾ ਰਹੀ ਹੈ। ਚਾਈਨਾ ਜਰਮਨੀ ਦੀਆਂ ਐਗਜ਼ਾਮਪਲਾਂ ਆ ਰਹੀਆਂ ਇਸ ਡਿਬੇਟ, ਹਾਂ ਬਿਲਕੁਲ ਆ ਰਹੀ ਹੈ, ਕਿਉਂਕਿ ਉੱਥੇ ਵੀ ਸਟੂਡੈਂਟਸ ਨੇ ਉੱਥੋਂ ਦੀ ਜਿਹੜੀ ਕਮਿਊਨਿਸਟ ਰਜੀਮ ਸੀਗੀ ਉਹਦੇ ਖਿਲਾਫ਼ ਪ੍ਰੋਟੈਸਟ ਕੀਤਾ ਸੀ, ਜਿੱਥੇ ਸਟੂਡੈਂਟਸ 'ਤੇ ਟੈਂਕ ਚੜਾਤੇ ਗਏ ਸੀ, ਔਰ ਤੁਸੀਂ ਵੀ ਇਹੀ ਕੰਮ ਕਰ ਰਹੇ ਹੋ। ਤੁਹਾਨੂੰ ਸ਼ਰਮ ਆਉਣੀ ਚਾਹੀਦੀ, ਤੁਸੀਂ ਇਹੋ ਜਿਹੀ ਪਾਰਟੀ ਦਾ ਹਿੱਸਾ। ਡਾਕਟਰ ਗਰਗ, ਅਕਾਲੀ ਦਲ ਦੇ ਮੂੰਹੋਂ ਤੁਸੀਂ ਲੈਫਟਿਸਟ ਸ਼ਬਦ ਦੀ ਮੁਖਾਲਫਤ ਇੰਨੀ ਸੁਣੀ ਸੀ ਪਹਿਲਾਂ ਜਾਂ ਮੈਨੂੰ ਨਹੀਂ ਸੁਣਾਈ ਦਿੱਤੀ? ਮੈਂ ਤਾਂ ਕਹਿੰਦਾ ਇਹ ਦੁਖਾਂਤ ਹੈ। ਅਕਾਲੀ ਦਲ ਦੇ ਵੇਲੇ ਆਜ਼ਾਦੀ ਦੀ ਲੜਾਈ 'ਚ ਅਕਾਲੀ ਦਲ ਦਾ ਬਹੁਤ ਵੱਡਾ ਸ਼ਲਾਘਾ ਯੋਗਦਾਨ ਹੈ। ਜਦ ਦੇਸ਼ ਦੇ ਉੱਤੇ ਐਮਰਜੈਂਸੀ ਲਾਈ ਉਦੋਂ ਬੜਾ ਸ਼ਲਾਘਾ ਯੋਗ ਹੈ, ਪਰ ਹੁਣ ਕਿਉਂਕਿ ਜਦ ਬੰਦਾ ਅਡੀ ਬਦਲ ਜੇ ਉਦੋਂ ਬੜਾ ਕੁਛ ਹੋ ਜਾਂਦਾ, ਅਤੇ 22 ਮੰਜੀਆਂ ਵੀ ਡਾਹਲੀਆਂ ਸੀ, ਮਸੰਦਾਂ ਨੂੰ ਵੀ ਸਾੜਨਾ ਪਿਆ ਸੀ ਗੁਰੂ ਗੋਬਿੰਦ ਸਿੰਘ ਨੂੰ, ਤਾਂ ਉਹੋ ਜਿਹੀ ਕੋਈ ਗੱਲ ਨਹੀਂ ਹੈ। ਇਹ ਜਿਹਾ ਇਹ ਦੋਨੇ ਪਾਸੇ ਈਵਨ ਦਰਬਾਰ ਸਾਹਿਬ ਦੇ ਵਿੱਚ ਮੱਸਾ ਰੰਗੜ ਬੈਠਾ ਸੀ ਅਤੇ ਮੱਸੇ ਰੰਗੜ ਨੇ ਅੰਦਰ ਨਹੀਂ ਵੜਨ ਦਿੱਤਾ ਸੀ, ਸੋ ਉਹ ਬਹੁਤ ਕੁਛ ਹੁੰਦਾ। ਸੋ ਜਿਹੜੀ ਮੇਰੀ ਗੱਲ ਦਾ, ਮੈਂ ਜਿਹੜੀ ਗੱਲ ਕਹਿਣਾ, ਪਹਿਲੀ ਗੱਲ ਮੈਂ ਅੱਜ ਇਹ ਕਹਿਣਾ ਵੀ ਇਹ ਪੰਜਾਬ ਨੇ, ਪੰਜਾਬ ਦੀ ਅਸੈਂਬਲੀ ਨੇ ਅੱਜ ਪੰਜਾਬੀਆਂ ਦੀ ਇੱਜ਼ਤ ਰੱਖਤੀ। ਲੋਕ ਤਾਂ ਪੰਜਾਬੀ ਲੜ ਹੀ ਰਹੇ ਸੀਗੇ, ਅੱਜ ਪੰਜਾਬ ਦੀ ਅਸੈਂਬਲੀ ਨੇ ਇੱਜ਼ਤ ਰੱਖਤੀ ਵੀ ਅਸੀਂ ਆਹ ਜਿਹੜੀ ਨਜਾਇਜ਼ ਹੈ ਇਹਨੂੰ ਅਸੀਂ ਨਹੀਂ ਜੇ ਹੋਣ ਦੇ। ਪੰਜਾਬ ਇਸ ਤਰੀਕੇ ਨਾਲ ਕਿਉਂ ਸੋਚ, ਮੈਂ ਦੱਸਾਂ ਇਸ ਤਰੀਕੇ ਨਾਲ ਇਹ ਬੈਠੇ ਲਗੇ ਸੀ, ਹਾਲਾਂਕਿ ਬਹੁਤੀ ਅਕਾਲੀਆਂ ਦੀ ਇਹਦੇ 'ਚ, ਪੰਜਾਬ ਦੇ ਵਿੱਚ ਹਿਸਟੋਰੀਕਲੀ ਚਾਹੇ ਉਹ ਸਿਕੰਦਰ ਆਇਆ, ਚਾਹੇ ਉਹ ਅਹਿਮਦ ਸ਼ਾਹ ਅਬਦਾਲੀ ਆਇਆ, ਜਿੱਥੇ ਇੱਥੇ ਇੱਕ ਪਾਸੇ ਨਾਰਾ ਇਹ ਵੀ ਲੱਗਦਾ ਸੀ, ਕਿਉਂਕਿ ਹੁਣ ਉਹੀ ਜਿਹੀ ਹੋ ਗਏ ਨਾ, ਕਹਿੰਦੇ ਖਾਧਾ ਪੀਤਾ ਲਾਹੇ ਦਾ ਰਹਿੰਦਾ ਅਹਿਮਦ ਸ਼ਾਹ ਦਾ, ਹੁਣ ਅਕਾਲੀ ਉਹ ਨਾਰਾ ਲਾਉਣ ਲੱਗੇ। ਅੱਗੇ ਕਹਿੰਦੇ ਹੁੰਦੇ ਸੀ ਅਕਾਲੀ, ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੜਦਾ ਸੀ ਦੂਣੇ ਚਾਹੁੰਦੇ ਹੋਏ। ਸੋ ਫਰਕ ਹੈ, ਸੋ ਪੰਜਾਬ ਨੇ ਹਮੇਸ਼ਾ ਜੰਗਾਂ ਜਿੱਤੀਆਂ ਨੇ, ਪੰਜਾਬ ਨੇ ਹਮੇਸ਼ਾ ਕੰਧ ਬਣ ਕੇ ਖੜ੍ਹਿਆ ਵਿਦੇਸ਼ੀਆਂ ਦੇ ਆਲੇ ਦੁਆਲੇ, ਕਿਉਂਕਿ ਲੈਂਡ ਰੂਟ ਦੇ ਰਾਹੀਂ ਇੱਧਰੋਂ ਆਉਂਦੇ ਸੀਗੇ, ਹਮਲੇ ਆਉਂਦੇ ਸੀ, ਸਾਰੇ ਝੱਲੇ ਨੇ। ਅਤੇ ਪੰਜਾਬ ਨੇ ਜਦ ਅਹਿਮਦ ਸ਼ਾਹ ਅਬਦਾਲੀ ਆਇਆ, ਮੁਹੰਮਦ ਗੌਰੀ ਆਇਆ,
अंग्रेज पंजाब दे उत्ते कब्जा नहीं कर सका 1939 च रस तो बाद। ठीक है सो इस करके पंजाब दा इक ही हैगा, पंजाब विरोध तो करदा इसे करके मैं कहांगा अज पंजाब नू पूरे हिंदुस्तान दी स्टेट नेशन तक करी है मेरी जोनी बोले ना। ठीक है तानी साहब, एक डॉक्टर गर्ग ने बड़ा इंपोर्टेंट पॉइंट उठाया है, तुसी इहनू च लेफ्टिस्ट को जो मर्जी को राइटिस्ट को पर कह देना पर पॉइंट तो हैगा तुसी आदी लेगेसी छड़ रहे हो। बिल्कुल जो जो तुसी पंजाब विच पैदा कीती, जो तुसी पंजाबीयत लई पंजाब लई पंजाबियों लई पैदा कीती उस नूं तुसी छड़ रहे हो। तो कैप्टन अमरिंदर सिंह, मैं वार बार उस बयान का जिक्र कर रहा, क्योंकि कैप्टन अमरिंदर सिंह की स्टेटमेंट बड़ी इंपोर्टेंट सी सदन दे विच। उन्होंने कहा तुसी वोट बैंक भुल जाओ, इस वक्त तुसी आपदा वजूद बचाओ, जो श्रोमणी अकाली दल का वजूद है। बोलो हुण मेरी लास्ट है, मैनूं बोल लैण दिओ, जदों मर्जी अपनी डिबेट बंद कर लिओ। ਜਿੱਥੋਂ ਤੱਕ ਕੈਪਟਨ ਸਾਹਿਬ ਦੀ ਗੱਲ ਹੈਗੀ ਆ, ਉਹ ਤੋਂ ਪਹਿਲਾਂ ਮੈਂ ਭਾਈ ਸਾਹਿਬ ਦੀ ਗੱਲ ਦਾ ਜਵਾਬ ਦਿੰਦਾ। ਜਿਹੜੇ ਮੈਨੂੰ ਸ਼ਰਮ ਆਉਣੀ ਕਹਿੰਦੇ ਆ, ਪਹਿਲਾਂ ਇਸ ਤਰ੍ਹਾਂ ਦੇ ਵਰਡ ਇਹਨਾਂ ਨੂੰ ਯੂਜ਼ ਨਹੀਂ ਕਰਨੇ ਚਾਹੀਦੇ। ਦੂਜੀ ਗੱਲ, ਅੱਜ ਕੈਪਟਨ ਸਾਹਿਬ ਲੋਕਾਂ ਦੇ ਮੁੱਦਿਆਂ ਨੂੰ ਜਿਹੜਾ ਹੈਗਾ ਭਟਕਾਉਣ ਵਾਸਤੇ ਇਸ ਤਰ੍ਹਾਂ ਦੀਆਂ ਗੱਲਾਂ ਸਦਨ ਦੇ ਵਿੱਚ ਕਰ ਰਹੇ ਹੈਗੇ ਆ, ਜਦੋਂ ਕਿ ਸਾਰੀ ਦੁਨੀਆ ਨੂੰ ਪਤਾ ਕਿ ਸਿਟੀਜ਼ਨ ਐਕਟ ਜਿਹੜਾ ਹੈਗਾ ਇਹ ਸੈਂਟਰਲ ਐਕਟ ਹੈਗਾ, ਇਹਦਾ ਪੰਜਾਬ ਦਾ ਇਹਦੇ ਇਸ ਤਰ੍ਹਾਂ ਮਤੇ ਪਾਉਣ ਨਾਲ ਕੋਈ ਫਰਕ ਨਹੀਂ ਪੈਣਾ। ਜੇ ਇਹਦੇ ਖਿਲਾਫ ਜਾਣਾ ਹੈਗਾ ਤਾਂ ਸੁਪਰੀਮ ਕੋਰਟ ਦੇ ਵਿੱਚ ਜਾਣਾ ਹੈਗਾ। ਤੁਸੀਂ ਫਿਰ ਇੱਕ ਮਿੰਟ ਸੁਣ ਲਓ, ਨਹੀਂ ਤਾਰੀ ਸਾਹਿਬ ਇਹਦਾ ਨਹੀਂ ਚੱਲੂਗਾ, ਨਹੀਂ ਮਾਗੜ ਸਾਹਿਬ ਨਹੀਂ ਤਾਰੀ ਸਾਹਿਬ ਇੱਕ ਮਿੰਟ, ਤੁਹਾਡੇ ਲੀਡਰ ਫਿਰ ਇਹ ਕਿਉਂ ਕਹਿੰਦੇ ਜਿਹਨਾਂ ਲੋਕਾਂ ਨਾਲ ਧੱਕਾ ਆ ਰਿਹਾ ਸੀ ਉਹਨਾਂ ਦਾ ਅੱਜ ਹੱਕ ਮਾਰਿਆ ਗਿਆ? ਮੈਂ ਮੇਰੀ ਸੁਣ ਲਓ, ਫਿਰ ਜੇ ਇਹਦਾ ਕੋਈ ਵਜੂਦ ਹੀ ਨਹੀਂ ਹੈਗਾ ਫਿਰ ਤੁਸੀਂ ਇਹੋ ਜਿਹੀ ਬਿਆਨਬਾਜ਼ੀ ਕਿਉਂ ਕਰਦੇ ਹੋ? ਅਸੀਂ ਰੈਜ਼ੋਲੂਸ਼ਨ ਪਾਸ ਕਰਕੇ ਸਰਕਾਰ ਨੂੰ ਜਾਊਗੀ। ਮਾਗੜ ਸਾਹਿਬ ਇੱਕ ਮਿੰਟ, ਇੱਕ ਵੀ ਪੰਜਾਬ ਦੇ ਵਿੱਚ ਪ੍ਰੋਟੈਸਟ ਹੋਇਆ ਹੋਵੇ, ਇੱਕ ਵੀ ਪੰਜਾਬ ਦੇ ਵਿੱਚ ਕੋਈ ਗੱਲ ਹੋਈ ਹੋਵੇ ਸਵਾਏ ਮਲੇਰਕੋਟਲਾ ਤੋਂ, ਇਹ ਸਿਰਫ ਤਾਰੀ ਸਾਹਿਬ ਇਦਾਂ ਨਾ ਕਰੋ ਜਿੱਥੇ ਤੁਸੀਂ ਉਹਨੇ ਨਾ ਫਤਿਹਗੜ੍ਹ ਸਾਹਿਬ ਜਿੱਥੇ ਉਹਨੇ ਪਤਾੜਾ ਮਲੇਰਕੋਟਲਾ ਪ੍ਰੋਟੈਸਟ ਹੋਇਆ, ਮਲੇਰਕੋਟਲਾ ਹੋਇਆ, ਕਈ ਪ੍ਰੋਟੈਸਟ ਹੋਇਆ, ਅੰਮ੍ਰਿਤਸਰ ਹੋਇਆ, ਸਪੋਰਟ ਕਰਦੇ ਹੈਗੇ ਸਾਰੇ ਕਿਤੇ ਪ੍ਰੋਟੈਸਟ। ਤਾਰੀ ਸਾਹਿਬ ਇਦਾਂ ਨਾ ਕਰੋ, ਇੱਥੇ ਨਾ ਗੁੰਮਰਾਹ ਕਰੋ, ਘੱਟੋ ਘੱਟ ਇੱਥੇ ਨਾ ਗੁੰਮਰਾਹ ਕਰੋ। ਮੋਦੀ ਨਾ ਬਣੋ ਮੋਦੀ ਨਾ ਬਣੋ ਮੋਦੀ ਨਾ ਬਣੋ ਅੰਮ੍ਰਿਤਸਰ ਮੋਦੀ ਵਾਂਗੂ ਜੁਮਲੇਬਾਜ਼ ਨਾ ਬੰਦ ਕਰੋ। ਝੂਠ ਨਾ ਬੋਲੋ ਤਾਰੀ ਸਾਹਿਬ, ਕਾਂਗਰਸ ਹੁਣ ਅਕਾਲੀ ਨੇ ਅਕਾਲੀਆਂ ਨੇ ਬੀਜੇਪੀ ਦਾ ਝੂਠਾ ਖਾਇਆ। ਦੇਖੋ ਯਾਰ ਬੋਲੋ, ਨੇ ਬੀਜੇਪੀ ਦਾ ਝੂਠਾ ਖਾ ਲਿਆ, ਉਹਨਾਂ ਵੀ ਝੂਠ ਬੋਲ ਰਹੇ ਆ। ਉਹਨਾਂ ਵੀ ਝੂਠ ਬੋਲ ਰਹੇ ਆ, ਅਕਾਲੀਆਂ ਨੂੰ ਬੋਲਣ ਤੋਂ ਬੋਲੋ, ਅਕਾਲੀਆਂ ਨੇ ਬੀਜੇਪੀ ਝੂਠਾ ਖਾ ਲਿਆ। ਯਾਰ ਬੋਲੋ ਤੁਸੀਂ ਬੋਲੋ ਫਿਰ, ਇੱਕ ਮਿੰਟ ਬਾਲੀਆ ਸਾਹਿਬ ਬੋਲੋ। ਸੁਪਰੀਮ ਕੋਰਟ ਜਾਵੇ, ਕੇਰਲਾ ਗਈ ਆ, ਕਾਂਗਰਸ ਵੀ ਸੁਪਰੀਮ ਕੋਰਟ ਜਾਵੇ, ਕੇਰਲਾ ਵੀ ਰੈਜ਼ੋਲੂਸ਼ਨ ਪਾ ਕੇ ਗਈ ਸੀ ਨਾ। ਕੀ ਇਫੈਕਟ ਹੋਊਗਾ ਮੈਨੂੰ ਇਹ ਦੋਹੇ ਦੱਸ ਦੇਣ। ਅਸੀਂ ਦੇਖੋ ਮੈਂ ਦੱਸਦਾ ਕੇਪੀ ਜੀ, ਇਹਦਾ ਜਵਾਬ ਕਾਂਗਰਸ ਤੋਂ ਲੈ ਲਓ। ਪਾਰਲੀਮੈਂਟ ਦੇ ਵਿੱਚ ਬਿੱਲ ਪਾਸ ਹੋ ਗਿਆ ਜਿਹੜੀ ਵੀ ਕਹੇ ਤਾਰੀ ਸਾਹਿਬ ਤੁਹਾਡਾ ਪੁਆਇੰਟ ਆ ਗਿਆ, ਇਦਾਂ ਨਾ ਕਰਦੇ ਨੇ ਬਿਲਕੁਲ। ਇਹ ਤਾਰੀ ਸਾਹਿਬ ਪੁਆਇੰਟ ਲੈ ਲਓ, ਲੋਕਾਂ ਦੇ ਉੱਤੇ ਸਿਆਸਤ ਕਰ ਰਹੇ ਹੈ, ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ। ਤਾਰੀ ਇਹਨਾਂ ਕਾਊਂਟਰ ਲੈ ਲਓ ਇੱਕ ਛੋਟਾ, ਔਰ ਸ਼ਰਮ ਇਹਨਾਂ ਨੂੰ ਆਉਣ ਦੀ ਗੱਲ ਨਹੀਂ। ਹੁਣ ਸੁਣ ਲਓ, ਸਾਡੀ ਇਸ ਗੱਲ ਦੀ ਹੁਣ ਸੁਣ ਲਓ, ਹੁਣ ਆ ਗਿਆ ਤੁਹਾਡਾ ਪੁਆਇੰਟ, ਇਦਾਂ ਨਾ ਕਰੋ ਪਲੀਜ਼। ਬਿਲਕੁਲ ਸਾਡੀ ਦੇਖੋ ਸੁਪਰੀਮ ਕੋਰਟ 'ਚ ਜਾਣ ਤੋਂ ਪਹਿਲਾਂ ਸਾਡੀ ਸਰਕਾਰ ਜਿਹੜੀ ਕਾਂਗਰਸ ਦੀ ਹੈਗੀ ਆ ਉਹਨੇ ਵਿਧਾਨ ਸਭਾ 'ਚ ਰੈਜ਼ੋਲੂਸ਼ਨ ਇਸ ਕਰਕੇ ਲਿਆਂਦਾ ਤਾਂ ਕਿ ਸਾਡੀ ਸਰਕਾਰ ਵੀ ਚੁਣ ਕੇ ਆਈ ਹੈ ਜਿਹਨੂੰ ਆਮ ਆਦਮੀ ਪਾਰਟੀ ਨੇ ਸਪੋਰਟ ਕੀਤਾ, ਕਿ ਸਾਡੇ ਲੋਕਾਂ ਦਾ ਸੈਂਟੀਮੈਂਟ ਇਹਦੇ ਖਿਲਾਫ ਹੈ। ਸੁਣ ਲਓ ਮਾਗੜ ਸਾਹਿਬ, ਸਵਾਲ ਸੁਣ ਲਓ, ਤੁਸੀਂ ਕੋਰਟ ਵਿੱਚ ਜਾਓ ਜੀ, ਸਦਕੇ ਜਾਓ। ਹਾਂਜੀ, ਪਰ ਤੁਹਾਡੇ ਏਜੀ ਆਫਿਸ ਤੇ ਸਵਾਲ ਉੱਠਦੇ ਪਏ ਆ, ਉਹ ਸਾਰੇ ਕੇਸ ਹਾਰਦੇ ਪਏ ਆ। ਮਾਗੜ ਸਾਹਿਬ ਇੱਕ ਮਿੰਟ ਸੁਣ ਲਓ, ਸਵਾਲ ਸੁਣ ਲਓ ਪੂਰਾ, ਇਸ ਮਾਮਲੇ ਦੇ ਵਿੱਚ ਤੁਸੀਂ ਕੀ ਕੁਝ ਇਕੱਠਾ ਕਰਕੇ ਲੈ ਕੇ ਜਾਓਗੇ ਜਿਹੜਾ ਤੁਹਾਡੇ ਤੇ ਇਹ ਸਵਾਲ ਉੱਠਣੇ ਵੀ ਬੰਦ ਹੋ ਜਾਣ? ਦੇਖੋ ਜੀ, ਕੇਸ ਹਾਰਨਾ ਜਿੰਨਾ ਇਸ ਦਾ ਸੈਕੰਡਰੀ ਕੇਸ, ਕੱਲ ਦਾ ਜਾਖੜ ਸਾਹਿਬ ਦਾ ਬਿਆਨ ਦੇ ਦੱਸ ਦੋ ਕਿ ਦਿੱਲੀ ਦੀ ਟੀਮ ਲੜ ਰਹੀ ਹੈ ਕੇਸ। ਸਾਡੀ ਸੁਪਰੀਮ ਕੋਰਟ ਦੇ ਵਿੱਚ ਇੱਕ ਡਿਫਰੈਂਟ ਇੱਥੋਂ ਦੀ ਟੀਮ ਜਾਊਗੀ ਜਾਂ ਦਿੱਲੀ ਟੀਮ ਜਾਊਗੀ? ਦੇਖੋ ਐ ਹੈ, ਹਰੇਕ ਕੋਰਟ ਦੇ ਵਿੱਚ ਸਟੇਟ ਦੀ ਡਿਫਰੈਂਟ ਟੀਮ ਹੁੰਦੀ ਹੈ, ਸਾਡੀ ਉੱਥੇ ਡਿਫਰੈਂਟ ਟੀਮ ਹੈ। ਔਰ ਇਹ ਵੀ ਹੋ ਸਕਦਾ ਆ ਅਸੀਂ ਕੋਈ ਬਹੁਤ ਸੀਨੀਅਰ ਕੀ ਕਹਿੰਦੇ, ਹੋ ਸਕਦਾ ਕਿ ਕਨਸਟੀਟਿਊਸ਼ਨਲ ਐਕਸਪਰਟ ਲਾਇਰ ਦੀ ਨੂੰ ਵੀ ਇਹਦੇ ਵਿੱਚ ਤੁਹਾਡੇ ਕੋਲੇ ਲਿਆਂਦਾ ਸੀ ਛੋਟੇ ਜਾਖੜ ਸਾਹਿਬ ਦੇ ਬਿਆਨ ਦੀ ਇਹ ਪੰਜਾਬ ਲਈ ਸੀਏ ਦੇ ਆਧਾਰ ਤੇ 2022 ਦਾ ਪਲਾਨ ਤਾਂ ਨਹੀਂ ਤਿਆਰ ਕਰ ਰਹੀ ਸਾਡੀ ਸਿਆਸਤ? ਦੂਜਾ ਸਵਾਲ ਇਹ ਆ ਕਾਂਗਰਸ ਵੀ ਇਸ ਮਾਮਲੇ ਵਿੱਚ ਆਪਦੇ ਆਪ ਨੂੰ ਕੋਈ ਬਹੁਤਾ ਅੱਗੇ ਨਾ ਸਮਝੇ। ਕਾਂਗਰਸ ਨੇ ਸਟੈਂਡ ਲਿੱਤਾ, ਚਲੋ ਉਹ ਉਹਦੀ ਸਪੋਰਟ ਜਿਹੜੇ ਕਰਦੇ ਪਏ ਕਰਨੀ ਚਾਹੀਦੀ ਹੈ। ਸਵਾਲ ਇਹ ਹੈਗਾ ਡਾਕਟਰ ਗਰਗ, ਕਾਂਗਰਸ ਪੰਜਾਬ ਦੇ ਮੁੱਦਿਆਂ 'ਤੇ ਗੱਲ ਵੀ ਨਹੀਂ ਕਰਨਾ ਚਾਹੁੰਦੀ, ਪੰਜਾਬ ਦੇ ਮੁੱਦਿਆਂ ਨੂੰ ਦਰਕਿਨਾਰ ਕਰ ਰਹੀ ਹੈ, ਇਹ ਅਕਾਲੀ ਦਲ ਸਵਾਲ ਨਹੀਂ ਹੈ, ਪੰਜਾਬ ਦੇ ਲੋਕਾਂ ਦਾ ਸਵਾਲ ਹੈ। ਬਿਲਕੁਲ, ਜਿਹੜਾ KP ਜੀ ਤੁਸੀਂ ਠੀਕ ਕਹਿੰਦੇ ਹੋ, ਕੇਂਦਰ ਸਰਕਾਰ ਵੀ ਭੱਜ ਰਹੀ ਹੈ ਮੁੱਦਿਆਂ 'ਤੇ ਅਤੇ ਪੰਜਾਬ ਸਰਕਾਰ ਵੀ ਭੱਜ ਰਹੀ ਹੈ।
पर यह मुद्दा केंद्र सरकार ने दूजे तरह खड़ा करया, पंजाब सरकार ने तो एक पॉजिटिव स्टैंड लिया, ये मैं जरूर कहूँगा। मैंने कहने कोई वो नहीं है, मैंने कोई लैफ्टिस्ट कह रहे, कोई अर्बन नक्सल कह रहे, मैं कोई बहुता डरदा नहीं इस तरह, क्योंकि मैं तो अपना किराए के घर चलना, जिद मर्जी गोली मार देने, जी इन्होंने ये मत कर लैन, जो कुछ करना मैं बोलूँगा इदा ही, तो हमेशा बोलूँगा कह रहे फलाना लैफ्टिस्ट है, जी है वो है कम्यूनिस्ट है, तो कल कोई इन्होंने मेहनत दे देगा। मैं जी गल कहना वो है जो थोड़ा सवाल 2022 जो इन्होंने जवाब नहीं दिता, नहीं 2022 आना पंजाब की 30% आबादी जेडे कहना सी उन्होंने इतने किन्ने हो गए 5, 10, 20, 50, 100, 1000, 2000, 5000 जेडे बाहरों आए हो गए, जिहड़ी आबादी माइग्रेट होकर आई हुई है पाकिस्तान चो, फाजिलका दे विच, फिरोजपुर दे विच, अमृतसर दे विच, तरन तारण दे विच, गुरदासपुर दे विच, ते पठानकोट दे विच तो बहुत सारा मानसा मानसा ओदे ते डिबेट फेर रख, एक मिनट प्लीज, एक मिनट तारी साहब प्लीज, लेट मी इधर इधर करो, कदे विच ना बोलया करिए ना, आप तुसी इधर ना ना बोलो, ए थोनू हुन आदत बन गई है कोई ज्यादा ही बोलन दी, कोई गल नहीं कोई नहीं ना, डट कर अपना सो अपना एक गल दे उत्ते ही है कि उना नु जद कहा जाएगा जेड़ा बंदे ने ता जमीन इथे अलॉट होगी वो तो फिर भी जमीन दे कागज दिखा देगा, जेड़ा बेजमीन है ते आया माइग्रेटरी है उतों, बहुत सारे मुसलमान भी आए हुए ने, बहुत सारे हिंदू भी आए हुए ने, वो केड़ा कागज दिखाएंगे, क्योंकि उहदे ना तो बर्थ रजिस्टर होया ना उन्होंने उरे आना रजिस्टर, क्योंकि आना रजिस्टर करवाना उन्होंने वास्ते जरूरी सी जेडे 1948 तो बाद आए, संविधान के लिखे उदू पहले ने तो रजिस्ट्री नहीं करवाना सी, जिहड़ा मर्जी आ गया, सो वो किवें पेश करनगे डाकूमेंट कि मेरा बाप इत्थे जम्मिया सी, जां मेरी मां जम्मी सी, जां दोनों जम्मे सी, जां मेरा बर्थ सर्टिफिकेट है, जां मेरी जमीन है, क्योंकि इहदे अंदर ये 30% आबादी ते पक्का ही गला घोट, 30% आबादी ते इंपैक्ट पावेगा, इक तलवार तलवार बहुत बहुत वड्डा इशू है जिहड़ा इस डिबेट दे विच खड़ा हो गया। डैड अगर लास्ट कमेंट मैनूं तुहाडे तों चाहीदा है, 2022 ते इसदा असर होवेगा कोई जां नहीं? बिल्कुल होवेगा, 2022 ते असर होवेगा, क्योंकि हुण लोग उठे ने, एटलीस्ट अकाली दल आपदी थां बनाउण दी कोशिश करदा, आप वाले आपदी थां बनाउण दी कोशिश करदे ने, कांग्रेस वाले आरे इन्हां दा राइट भी है, इहदे विच बीजेपी तां पक्का आइसोलेट होएगी जिन्ना मर्जी जोर ला लैण, बाकी किहड़ा किन्ना लै जांदा है ਉਹ ਅਜੇ ਸਮਾਂ ਦੱਸੇਗਾ, ਪਰ ਅਜੇ ਅਕਾਲੀ ਦਲ ਪਛੜਿਆ ਹੋਇਆ, ਬਾਕੀ ਦੋਨੇ ਇਹਦੇ 'ਚ ਕੁਛ ਬਹੁਤ ਧੰਨਵਾਦ ਡਾਕਟਰ ਗਰਗ ਤੁਹਾਡਾ, ਮਾਂਗਰ ਸਾਹਿਬ ਤੁਹਾਡਾ ਬਹੁਤ ਬਹੁਤ, ਧਾਨੀ ਸਾਹਿਬ ਤੁਹਾਡਾ ਬਹੁਤ ਧੰਨਵਾਦ, ਸਤਬੀਰ ਸਿੰਘ ਵਾਲੀਆ ਤੁਹਾਡਾ ਬਹੁਤ ਧੰਨਵਾਦ। ਅਸੀਂ ਕੋਸ਼ਿਸ਼ ਕੀਤੀ ਹੈ ਡਿਬੇਟ ਆ ਰਾਈਟ ਟਰੈਕ 'ਤੇ ਹੋਵੇ, ਇਸ ਤੋਂ ਪਹਿਲਾਂ ਨਹੀਂ ਰਾਈਟ ਟਰੈਕ 'ਤੇ ਸੀ, ਪਰ ਹੁਣ ਸਾਨੂੰ ਸਮਝ ਆ ਗਿਆ ਕਿ ਪੰਜਾਬ ਦੀ ਤਕਰੀਬਨ 30% ਆਬਾਦੀ ਹੈ, 30% ਆਬਾਦੀ ਹੈ, ਉਸ 'ਤੇ ਅਸਰ ਹੋਵੇਗਾ, ਇਸ ਕਰਕੇ ਇਸ ਮੁੱਦੇ ਨੂੰ ਬਹੁਤ ਚੰਗੀ ਤਰ੍ਹਾਂ ਸਮਝਣ ਦੀ ਜ਼ਰੂਰਤ ਹੈ ਕਿ ਆ ਧਰਮ ਆਧਾਰਿਤ CAA ਦੀ ਮੰਗ ਕਿਸ ਨੇ ਕੀਤੀ ਸੀ, ਧਰਮ ਆਧਾਰਿਤ CAA ਕੌਣ ਲੈ ਕੇ ਆਇਆ, ਇਸ ਨੂੰ ਵੀ ਸਮਝਣ ਦੀ ਜ਼ਰੂਰਤ ਹੈਗੀ ਆ, ਕੌਣ ਉਸਦੇ ਹੱਕ ਵਿੱਚ ਖੜਾ, ਕੌਣ ਵਿਰੋਧ ਕਰ ਰਿਹਾ ਹੈਗਾ, ਅਤੇ ਉਹ ਵਿਰੋਧ ਦੇ ਹੰਝੂ ਆ ਜਿਹੜੇ ਉਹ ਕਿਹੋ ਜਿਹੇ ਆ, ਅਤੇ ਹੱਕ ਵਾਲਾ ਨਾਰਾ ਜਿਹੜਾ ਉਹ ਕਿਹੋ ਜਿਹਾ ਹੈਗਾ, ਸਵਾਲ ਬਹੁਤ ਸਾਰੇ ਆ, ਪਲਾਨ 2022 ਦਾ ਵੀ ਹੈਗਾ, ਪਰ ਅਸਲ ਮੁੱਦਿਆਂ ਤੋਂ ਅਸੀਂ ਨਹੀਂ ਭੱਜਣ ਦੇਵਾਂਗੇ, ਅਸਲ ਮੁੱਦਿਆਂ ਦੇ ਸਵਾਲ ਅਸੀਂ ਕਰਦੇ ਰਹਾਂਗੇ, ਪਰ ਇਹ ਦੇਸ਼ ਨਾਲ ਜੁੜਿਆ ਮੁੱਦਾ ਹੈ, ਇਸ ਮੁੱਦੇ 'ਤੇ ਵੀ ਡਿਬੇਟ ਹੋਣੀ ਚਾਹੀਦੀ ਹੈ, ਇਸ ਮੁੱਦੇ 'ਤੇ ਹੈ ਜਿਹੜਾ ਸਦਨ ਦੇ ਵਿੱਚ ਵੀ ਬਹਿਸ ਹੋਣੀ ਚਾਹੀਦੀ ਹੈ, ਚਰਚਾ ਹੋਣੀ ਚਾਹੀਦੀ ਹੈ, ਪਤਾ ਲੱਗ ਜੂਗਾ ਕੌਣ ਕਿਹਦੇ ਨਾਲ ਖੜਾ, ਅਤੇ ਜਦੋਂ ਧਰਮ ਆਧਾਰਿਤ ਵੰਡੀਆਂ ਪੈਣੀਆਂ ਸ਼ੁਰੂ ਹੋ ਜਾਣ, ਇਹਦਾ ਮਤਲਬ ਮਨੁੱਖਤਾ ਦੀ ਗੱਲ ਹੁਣ ਨਹੀਂ ਹੋਵੇਗੀ, ਇਨਸਾਨੀਅਤ ਦੀ ਗੱਲ ਨਹੀਂ ਹੋਵੇਗੀ, ਫਿਰਕੂ ਪਾਣਾ ਜਿਹੜਾ ਵਧੇਗਾ, ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਸਵਾਲ ਪੁੱਛਣੇ ਪੈਣਗੇ, ਕੌਣ ਕਿਸ ਨਾਲ, ਜੇ ਨਹੀਂ ਪੁੱਛਾਂਗੇ ਫਿਰ ਮੈਨੂੰ ਨਾ ਕੱਲ੍ਹ ਨੂੰ ਕਹੀਓ ਕਿ ਸਾਡੇ ਨਾਲ ਕੋਈ ਨਹੀਂ ਖੜਦਾ। ਬਹੁਤ ਧੰਨਵਾਦ।